ਸਤਿ ਸ਼੍ਰੀ ਅਕਾਲ ਜੀ, ਸ਼ਾਨ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਗਰ 60,000 ਕਰੋੜ ਰੁਪਈਆ ਅਗਰ ਸਾਡੀ ਸਟੂਡੈਂਟ ਰਾਹੀਂ ਸਾਡਾ ਜਿਹੜਾ ਪੈਸਾ ਬਾਹਰ ਜਾ ਰਿਹਾ ਤਾਂ ਉਹਦੇ ਵਿੱਚੋਂ 27,000 ਕਰੋੜ ਇਕੱਲਾ ਪੰਜਾਬ ਕੰਟਰੀਬਿਊਟ ਕਰ ਰਿਹਾ। ਉਹਨਾਂ ਦਾ ਰਿਐਕਸ਼ਨ ਜਿਹੜਾ ਹੈਗਾ ਉਹ ਮੈਨੂੰ ਬੜਾ ਸ਼ੌਕਡ ਕੀਤਾ। ਉਹਨੇ ਉਹ ਕਹਿੰਦੇ ਯਾਰ ਜੋ ਟ੍ਰੈਂਡ ਆ ਉੱਥੇ ਆਓ, ਟ੍ਰੈਂਡ ਕੀ ਹੈ ਕਿ ਕਮੇਡੀ ਬਣਾਓ ਅਤੇ ਪੈਸਾ ਕਮਾਓ। 300-400 ਸਾਲ ਬਾਅਦ ਹੀ ਸਾਡਾ ਜਿਹੜਾ ਆਉਣ ਵਾਲੀ ਪੀੜ੍ਹੀ ਹੈ ਉਹ ਇਤਿਹਾਸ ਨੂੰ ਭੁੱਲਦੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ ਸ਼ਾਨ ਪੰਜਾਬੀ ਅਤੇ ਹਾਜ਼ਰ ਆ ਤੁਹਾਡਾ ਐਵੇਂ ਇੱਕ ਵਾਰ ਫਿਰ ਤੋਂ ਲੈ ਕੇ ਤੁਹਾਡਾ ਸਾਰਿਆਂ ਦਾ ਫੇਵਰੇਟ ਪ੍ਰੋਗਰਾਮ ਰੂਬਰੂ। ਰੂਬਰੂ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਹਰ ਵਾਰ ਮੈਂ ਕਿਸੇ ਨਵੀਂ ਸ਼ਖਸੀਅਤ ਨਾਲ ਮਿਲਾਂਗਾ, ਤਾਂ ਇਸ ਵਾਰ ਜੋ ਸਾਡੇ ਨਾਲ ਬੈਠੇ ਨੇ ਸਾਡੇ ਸਟੂਡੀਓ ਦੇ ਵਿੱਚ, ਉਹਨਾਂ ਦੇ ਬਾਰੇ 'ਚ ਇੰਨਾ ਹੀ ਗੱਲ ਕਹੂੰਗਾ ਕਿ ਇੱਕ ਬਹੁਤ ਵਧੀਆ ਡਾਇਰੈਕਟਰ ਨੇ, ਇੱਕ ਬਹੁਤ ਵਧੀਆ ਰਾਈਟਰ ਨੇ, ਬਾਕਮਾਲ ਐਕਟਰ ਨੇ, ਅਤੇ ਸਭ ਤੋਂ ਵੱਡੀ ਗੱਲ ਅਸਲ ਜ਼ਿੰਦਗੀ ਦੇ ਵਿੱਚ ਇੱਕ ਐਡਵੋਕੇਟ ਨੇ। ਸਾਡੇ ਨਾਲ ਬੈਠੇ ਨੇ ਸਟੂਡੀਓ 'ਚ ਦਵਿੰਦਰ ਬਰਾੜ ਜੀ। ਸਤਿ ਸ਼੍ਰੀ ਅਕਾਲ ਭਾਅ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸ਼ਾਨ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਾਅ ਜੀ, ਇੰਟਰਵਿਊ ਸ਼ੁਰੂ ਕਰਨਾ, ਰੂਬਰੂ ਸ਼ੁਰੂ ਕਰਨਾ, ਲੇਕਿਨ ਉਸ ਤੋਂ ਪਹਿਲੇ ਇੱਕ ਸਵਾਲ ਆ ਮੇਰਾ ਬਹੁਤ, ਜੋ ਮੇਰੇ ਜ਼ਿਹਨ ਨੂੰ ਖਟਕ ਰਿਹਾ। ਐਡਵੋਕੇਟ, ਇੱਕ ਵਕੀਲ ਕਿੱਦਾਂ, ਮਤਲਬ ਤੁਹਾਨੂੰ ਕਿੱਥੇ ਟਾਈਮ ਲੱਗ, ਵਕੀਲਾਂ ਨੂੰ ਤਾਂ ਤਰੀਕਾਂ ਅਤੇ ਤਰੀਕਾਂ ਹੁੰਦੀਆਂ ਨੇ, ਤੁਹਾਨੂੰ ਕੋਰਟ ਤੋਂ ਕਿੱਦਾਂ ਵੇਲ ਮਿਲ ਗਈ ਤਾਂ ਕਿੱਦਾਂ ਤੁਹਾਡੇ ਦਿਮਾਗ 'ਚ ਆਇਆ ਕਿ ਨਹੀਂ ਇਹ ਮੈਂ ਜੋ ਹੈ ਫਿਲਮ ਇੰਡਸਟਰੀ ਵੱਲ ਰੁੱਖ ਕਰਾਂ, ਅਤੇ ਮਤਲਬ ਇੱਕ ਬਹੁਤ ਸੋਹਣੀ ਕਹਾਣੀ ਤੁਸੀਂ ਲਿਖੀ ਅਤੇ ਉਹ ਤੁਸੀਂ ਪ੍ਰੈਜੈਂਟ ਵੀ ਕੀਤੀ, ਮਤਲਬ ਕਿੱਦਾਂ ਹੋ ਗਿਆ ਇਹ, ਵਕੀਲ ਕਿੱਦਾਂ ਬਣ ਗਿਆ ਫਿਲਮ ਡਾਇਰੈਕਟਰ? ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜੋ ਮੁਕੱਦਰ 'ਚ ਹੁੰਦਾ ਮਾਲਕ ਉਹ ਰਸਤੇ ਆਪ ਤੈਅ ਕਰਦਾ। ਬੀਇੰਗ ਐਡਵੋਕੇਟ ਮੈਂ 2005 ਤੋਂ ਲੈ ਕੇ ਸਟਿਲ ਕੰਟੀਨਿਊ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਬਾਰ ਐਸੋਸੀਏਸ਼ਨ ਦਾ ਮੈਂਬਰ ਹਾਂ। ਮੈਂ ਜਦੋਂ ਮੇਰੀ ਪ੍ਰੈਕਟਿਸ ਕਰਦਾ ਸੀ ਮੈਂ ਫੁੱਲ ਟਾਈਮ ਕਰਦਾ ਸੀ, ਬਟ ਉਹ ਜਿਵੇਂ ਕਹਿੰਦੇ ਤੇ ਨਾ ਤੁਹਾਡੀ ਜਿਹੜੀ ਹੈ ਅੱਗੇ ਦਾ ਜਿਹੜਾ ਰਸਤਾ ਹੈ ਤੁਹਾਨੂੰ ਇੱਕ ਮੋੜ ਦਿੰਦਾ, ਤਾਂ ਅਚਾਨਕ ਜਿਹੜਾ ਇਹ ਲਿਟਰੇਚਰ ਹੈ ਇਹ ਮੈਂ ਗ੍ਰੈਜੂਏਸ਼ਨ ਲੈਵਲ ਤੋਂ ਮੇਰੇ ਨਾਲ ਹੀ ਚੱਲਦਾ ਆ ਰਿਹਾ, ਤਾਂ ਕੁਛ ਜਿਹੜੀਆਂ ਹਾਲਾਤਾਂ ਬਾਰੇ ਲਿਖਣਾ ਥੋੜ੍ਹਾ ਥੋੜ੍ਹਾ ਸ਼ੁਰੂ ਕੀਤਾ, ਤਾਂ ਫਿਰ ਇੱਕ ਐਸੀ ਮੂਮੈਂਟ 'ਤੇ ਪਹੁੰਚੇ ਕਿ ਜੋ ਅੱਜ ਦੇ ਹਾਲਾਤ ਹੈ, ਅੱਜ ਦਾ ਪੰਜਾਬ ਹੈ, ਕੁਛ ਉਸੇ ਬਾਰੇ ਲਿਖਿਆ ਜਾਵੇ। ਉਹ ਲਿਖਦਿਆਂ ਲਿਖਦਿਆਂ ਇੱਕ ਕਹਾਣੀ ਬਣ ਗਈ, ਕਹਾਣੀ ਤੋਂ ਫਿਰ ਇੱਕ ਅੱਗੇ ਰਸਤੇ ਖੁੱਲ੍ਹਦੇ ਗਏ ਕਿ ਅਸੀਂ ਇੱਕ ਉਹਨੂੰ ਪ੍ਰੈਜੈਂਟ ਕਰਨ ਵਾਸਤੇ ਇੱਕ ਪਲੇਟਫਾਰਮ ਦੇਖਿਆ, ਅਤੇ ਪਲੇਟਫਾਰਮ ਇਹ ਸੀਗਾ ਕਿ ਅਸੀਂ ਉਹਦੇ ਉੱਤੇ ਇੱਕ ਫਿਲਮ ਬਣਾਈ ਜਾਵੇ। ਬਸ ਇੱਥੋਂ ਸ਼ੁਰੂਆਤ ਹੋਈ। ਮਤਲਬ ਕਦੀ ਸ਼ੌਂਕ ਨਹੀਂ ਸੀ ਫਿਲਮਾਂ 'ਚ ਆਉਣ ਦਾ, ਲੇਕਿਨ ਇੱਦਾਂ ਹੀ ਮਤਲਬ ਕੋਇੰਸੀਡੈਂਟਲੀ ਸਭ ਕੁਝ ਹੋ ਗਿਆ? ਪਹਿਲਾਂ ਕਦੇ ਨਹੀਂ ਇਹੋ ਜਿਹਾ ਸੀ, ਬਟ ਕਲਚਰਲ ਪ੍ਰੋਗਰਾਮ ਦੇ ਵਿੱਚ ਕਾਲਜ ਟਾਈਮ ਜ਼ਰੂਰ ਅਸੀਂ ਪਾਰਟੀਸਪੇਟ ਕਰਦੇ ਸੀ। ਮੈਂ ਥੀਏਟਰ ਵੀ ਕਰਦਾ ਰਿਹਾ, ਭੰਗੜਾ ਵੀ ਕਰਦਾ ਰਿਹਾ, ਮਤਲਬ ਕਾਫੀ ਐਕਟੀਵਿਟੀ ਕਰਦੇ ਸੀਗੇ, ਬਟ ਕਦੇ ਫੋਕਸ ਨਹੀਂ ਕਰਿਆ ਕਿ ਇਹ ਇੱਧਰ ਕਦੇ ਅਸੀਂ ਆਵਾਂਗੇ। ਅਤੇ ਅਗਰ ਆਪਾਂ ਗੱਲ ਕਰੀਏ ਜਿਸ ਫਿਲਮ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ 'ਤੇ ਵੀ ਆਪਾਂ ਆਵਾਂਗੇ, ਲੇਕਿਨ ਉਹਦੇ ਵਿੱਚ ਤੁਸੀਂ ਐਕਟਿੰਗ ਵੀ ਕੀਤੀ ਹੈ? ਡੈਫੀਨੇਟਲੀ ਜੀ, ਕਿਉਂਕਿ ਥੀਏਟਰ ਦਾ ਸਟੂਡੈਂਟ ਸੀਗਾ, ਉਹ ਚੀਜ਼ ਮੇਰੇ ਅੰਦਰ ਕਿਤੇ ਨਾ ਕਿਤੇ ਕੀੜਾ ਤਾਂ ਸੀਗਾ ਕਹਿ ਸਕਦੇ, ਬਟ ਉਹ ਥੌਟ ਨਹੀਂ ਸੀ, ਕੀੜਾ ਸੀ, ਕੀੜਾ ਸੀ। ਵੈਸੇ ਇੱਥੇ ਮੈਂ ਦਰਸ਼ਕਾਂ ਨੂੰ ਦੱਸਦਾ ਕਿ 2017 ਦੇ ਵਿੱਚ ਦਵਿੰਦਰ ਬਰਾੜ ਭਾਅ ਜੀ ਦੀ ਫਿਲਮ ਆਈ ਸੀ ਅਸਲੀ ਪੰਜਾਬ, ਜਿਹਦੇ 'ਚ ਪੰਜਾਬ ਦੇ ਅਗਰ ਆਪਾਂ ਗੱਲ ਕਰੀਏ ਮੁੱਦਿਆਂ 'ਤੇ, ਜੋ ਪੰਜਾਬ ਦੇ ਮੇਨ ਕੀ ਪੰਜਾਬ ਦੇ ਹਾਲਾਤ ਨੇ, ਤੁਸੀਂ ਸਾਰਾ ਉਹ ਫਿਲਮ ਦੇ ਰਾਹੀਂ ਦਰਸ਼ਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ। ਹਾਂਜੀ, ਮਤਲਬ ਕਿੱਦਾਂ ਇਹ ਸਬਬ ਬਣਿਆ ਕਿ ਤੁਸੀਂ, ਮਤਲਬ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ ਕਿ ਮੈਂ ਆ ਇਸ ਤਰ੍ਹਾਂ ਦੀ ਇੱਕ ਫਿਲਮ ਲਿਖਾਂ ਅਤੇ ਫਿਰ ਉਹਨੂੰ ਪੇਸ਼ ਕਰਾਂ ਦਰਸ਼ਕਾਂ ਦੇ ਸਾਹਮਣੇ? ਉਹਦੇ 'ਚ ਇਹ ਹੈ ਜੀ, ਅਸੀਂ ਅਗਰ ਅੱਜ ਦੇ ਪੰਜਾਬ ਦੀ ਗੱਲ ਕਰੀਏ, ਦੇਖੋ ਪੰਜਾਬ ਸਾਡਾ ਜੇ ਅਸੀਂ ਪਹਿਲਾਂ ਦੇਖੀਏ ਤਾਂ ਵੰਜਲੀ ਵਜਾਉਂਦਾ ਜੱਟ ਮੇਲੇ ਆ ਗਿਆ, ਉਹ ਪੰਜਾਬ ਸੀ, ਉਹ ਕਲਚਰ ਸੀ, ਬਟ ਸਟਿਲ ਜਿਹੜਾ ਹੈਗਾ ਉਹ ਬਹੁਤ ਬਦਲ ਚੁੱਕਿਆ। ਅਸੀਂ ਉਹ ਤਾਂ ਪੜ੍ਹਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ, ਅੱਜ ਦੇ ਪੰਜਾਬ ਨੂੰ ਅਸੀਂ ਨਹੀਂ ਦੇਖਿਆ, ਕਿਉਂਕਿ ਉਹ ਗਾਇਬ ਬਹੁਤ ਜ਼ਿਆਦਾ ਧਨੀ ਰਾਮ ਚਾਤਰਿਕ ਹੋਣਾ ਨੇ ਉਹ ਪੰਜਾਬ ਦੇਖਿਆ ਸੀ, ਲਿਖਿਆ ਸੀ। ਅਸੀਂ ਅੱਜ ਦਾ ਪੰਜਾਬ ਦੇਖਿਆ ਅਤੇ ਅਸੀਂ ਅੱਜ ਦੇ ਪੰਜਾਬ ਨੂੰ ਪ੍ਰੈਜੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ 'ਚ ਸਾਡੇ ਸਭ ਤੋਂ ਪਹਿਲਾਂ ਤਾਂ ਯੂਥ ਹੈ ਸਾਡਾ ਮਾਈਗ੍ਰੇਟ ਹੋ ਰਿਹਾ, ਉਹਦਾ ਰੀਜ਼ਨ ਜਿਹੜਾ ਹੈਗਾ ਨਹੀਂ ਪਤਾ ਸਾਨੂੰ ਲੱਗ ਰਿਹਾ, ਜੇ ਪਤਾ ਲੱਗ ਰਿਹਾ ਤਾਂ ਕੁਛ ਹੋ ਨਹੀਂ ਰਿਹਾ। ਫਾਰਮਰ ਜਿਹੜਾ ਸਾਡਾ ਹੈਗਾ ਕ੍ਰਾਈਸਿਸ ਦੇ ਵਿੱਚ ਹੈ, ਯੂਥ ਜਿੰਨਾ ਵੀ ਹੈਗਾ ਤੁਸੀਂ ਦੇਖੋ ਸਾਡਾ ਮੂਵ ਚੰਡੀਗੜ੍ਹ ਨੂੰ ਹੋ ਰਿਹਾ, ਇਸ ਤੋਂ ਅੱਗੇ ਬਾਹਰ ਹੋ ਰਿਹਾ। ਇਹਨਾਂ ਚੀਜ਼ਾਂ ਨੂੰ, ਇਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਇੱਕ ਅਸਲੀ ਪੰਜਾਬ
ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਵਿੱਚ। ਬਹੁਤ ਪਿਆਰ ਵੀ ਦਿੱਤਾ ਸੀ ਅਤੇ ਇੱਕ ਗੱਲ ਹੋਰ ਹੈ, ਮਤਲਬ ਪੰਜਾਬ ਦੇ ਵਿੱਚ ਉਸ ਫਿਲਮ ਦੇ ਵਿੱਚ ਤੁਸੀਂ ਹਰ ਚੀਜ਼ ਕਵਰ ਕੀਤੀ ਸੀ, ਤੁਸੀਂ ਨਸ਼ਿਆਂ ਵੱਲ ਵੀ ਦਿਖਾਇਆ ਸੀ, ਤੁਸੀਂ ਦਿਖਾਇਆ ਸੀ ਬੱਚੇ ਬਾਹਰ ਜਾ ਰਹੇ ਨੇ, ਅਤੇ ਮਤਲਬ ਐਕਚੁਅਲ ਪੰਜਾਬ ਦੱਸਣ ਦੀ ਤੁਸੀਂ ਕੋਸ਼ਿਸ਼ ਕੀਤੀ ਸੀ। ਡੈਫੀਨੇਟਲੀ ਅੱਜ ਦਾ ਜੋ ਪੰਜਾਬ ਆ, ਅਸਲੀ ਪੰਜਾਬ ਅਸੀਂ ਮਤਲਬ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਅੱਜ ਬਦਲ ਚੁੱਕਿਆ ਉਹ ਪੰਜਾਬ ਤੋਂ, ਅੱਜ ਦੇ ਪੰਜਾਬ 'ਚ ਬਹੁਤ ਫਰਕ ਆ ਗਿਆ। ਇਸ ਫਿਲਮ ਦੀ ਅਗਰ ਆਪਾਂ ਗੱਲ ਕਰੀਏ, ਇਸ ਫਿਲਮ ਦੇ ਵਿੱਚ ਨਿਰਮਲ ਰਿਸ਼ੀ ਮੈਮ ਨੇ ਇੱਕ ਬਹੁਤ ਪਿਆਰਾ ਕਿਰਦਾਰ ਕੀਤਾ ਸੀ, ਅਤੇ ਤੁਸੀਂ ਉਹਨਾਂ ਦੇ ਬਹੁਤ ਕਰੀਬ ਵੀ ਹੋ, ਬਹੁਤ ਪਿਆਰ ਵੀ ਕਰਦੇ ਨੇ ਤੁਹਾਨੂੰ ਮੈਮ, ਅਤੇ ਥੋੜ੍ਹਾ ਜਿਹਾ ਉਹ ਸਾਡੇ ਨਾਲ ਸਾਂਝੀ ਕਰੋਗੇ ਗੱਲਬਾਤ ਜਾਂ ਕੁਛ, ਮਤਲਬ ਉੱਥੇ ਦਾ ਐਕਸਪੀਰੀਅੰਸ ਨਿਰਮਲ ਰਿਸ਼ੀ ਮੈਡਮ ਦੇ ਨਾਲ ਦਾ? ਹਾਂਜੀ ਮੈਡਮ ਬਾਰੇ ਤਾਂ ਦੇਖੋ ਜੀ, ਉਹਨਾਂ ਦਾ ਜਿਹੜਾ ਫਿਲਮੀ ਕੈਰੀਅਰ ਹੈ ਜਾਂ ਇੰਡਸਟਰੀ ਨੂੰ ਦੇਣ ਹੈ, ਮਤਲਬ ਮੋਰ ਦੈਨ 40 ਈਅਰਸ ਉਹਨਾਂ ਦੀ ਦੇਣ ਹੈ, ਅਤੇ ਅਗਰ ਉਹਨਾਂ ਨੂੰ ਲਾਈਫ ਟਾਈਮ 'ਚ ਅਵਾਰਡ ਵੀ ਮਿਲ ਚੁੱਕਿਆ ਜੀ, ਬਿਲਕੁਲ, ਹਾਲਾਂਕਿ ਉਹ ਡਿਜ਼ਰਵ ਤਾਂ ਬੜੇ ਟਾਈਮ 'ਤੇ ਕਰਦੇ ਆ, ਦੇਰ ਆਏ ਦੁਰੁਸਤ ਆਏ। ਅਤੇ ਅਗਰ ਉਹਨਾਂ ਦੀ ਗੱਲ ਕਰੀਏ ਤਾਂ ਜੇਕਰ ਸਾਡੀ ਇੰਡਸਟਰੀ ਦੇ ਵਿੱਚ ਨੂੰ ਅਸੀਂ ਇੱਕ ਪੂਰੀ ਇੰਡਸਟਰੀ ਸਮਝ ਗਏ ਤਾਂ ਉਹਨਾਂ ਦੇ ਨਾਮ ਨਾਲ ਹੀ ਹੁੰਦੀ ਹੈ, ਮੈਂ ਮਹਿਸੂਸ ਕਰਦਾ, ਮਤਲਬ ਲੋਕਾਂ ਦੀ ਰਾਏ ਕੀ ਹੋ ਸਕਦੀ ਹੈ। ਅਤੇ ਉਹਨਾਂ ਨੇ ਬਹੁਤ ਬਾ ਕਮਾਲ ਐਕਟਰੈਸ ਹੈਗੇ ਜੋ ਤਾਂ ਸਭ ਨੂੰ ਪਤਾ ਹੈ, ਬਿਲਕੁਲ ਬਿਲਕੁਲ। ਅਤੇ ਮੇਰੇ ਨਾਲ ਉਹਨਾਂ ਨੇ ਬੜੀਆਂ ਦਿਲ ਦੀਆਂ ਗੱਲਾਂ ਵੀ ਫਿਲਮ ਦੇ ਦੌਰਾਨ ਸਾਂਝੀਆਂ ਵੀ ਕੀਤੀਆਂ ਕਿ ਸਾਡਾ ਕੈਰੀਅਰ ਜਰਨੀ ਕੀ ਰਹੀ ਹੈ। ਮੈਂ ਉਹਨਾਂ ਕੋਲ ਪਟਿਆਲੇ ਘਰ ਵੀ ਜਾਂਦਾ ਸੀਗਾ, ਅਤੇ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ। ਹਾਲਾਂਕਿ ਅਸੀਂ ਥੀਏਟਰ ਨਾਲ ਜੁੜੇ ਹੋਏ ਸੀ, ਪਰ ਕਈ ਗੱਲਾਂ ਐਸੀਆਂ ਸੀ ਜਿਹੜੀਆਂ ਉਹਨਾਂ ਦੇ ਪ੍ਰੈਕਟੀਕਲ ਐਕਸਪੀਰੀਅੰਸ ਸੀ, ਕਿਵੇਂ ਉਹਨਾਂ ਨੇ ਲੌਂਗ ਦਾ ਲਿਸ਼ਕਾਰਾ ਫਿਲਮ ਬਣਾਈ, ਬੜਾ ਕੁਝ ਸ਼ੇਅਰ ਕੀਤਾ, ਮਤਲਬ ਬਹੁਤ ਵਧੀਆ ਉਹਨਾਂ ਦੇ ਨਾਲ ਉਹ ਵਕਤ ਸੀਗਾ ਜੀ। ਬਿਲਕੁਲ ਬਿਲਕੁਲ। ਅਤੇ ਮਲਕੀਤ ਭਾਅ ਜੀ ਵੀ ਸੀਗੇ, ਮਲਕੀਤ ਰੋਣੀ ਭਾਅ ਜੀ ਫਿਲਮ ਦੇ ਵਿੱਚ? ਬਿਲਕੁਲ ਜੀ, ਮਲਕੀਤ ਰੋਣੀ ਜੀ ਵੀ ਬੜੇ ਬਾ ਕਮਾਲ ਐਕਟਰ ਹੈ ਜੀ। ਤੁਸੀਂ ਉਹਨਾਂ ਦੀ ਜੇਕਰ ਅਦਾਕਾਰੀ ਦੇਖੋਗੇ, ਚਾਹੇ ਉਹਨਾਂ ਨੇ ਸੌਂਗ ਕੀਤੇ ਜਾਂ ਫਿਲਮਾਂ ਕੀਤੀਆਂ, ਬੜੇ ਸੰਜੀਦਗੀ ਕਰੈਕਟਰ ਉਹਨਾਂ ਨੇ ਨਿਭਾਏ ਆ। ਮੈਂ ਇਹ ਕਹਿ ਸਕਦਾ ਕਿ ਮੈਂ ਉਹਨਾਂ ਨੂੰ ਇੱਕ ਐਸਾ ਐਕਟਰ ਦੇਖਿਆ ਵੀ, ਦੇਖੋ ਐਕਟਰ ਦੀ ਇੱਕ ਸਿਸਟਮ ਹੁੰਦਾ ਕਿ ਅਸੀਂ ਕਿਸੇ ਕਰੈਕਟਰ ਜਾਣ ਵਾਸਤੇ, ਅਸੀਂ ਉਹ ਫੀਲ ਨੂੰ ਟੱਚ ਕਰਨ ਵਾਸਤੇ ਕੁਛ ਟਾਈਮ ਲੈਂਦੇ ਹਾਂ, ਥੋਟਸ ਲੈਂਦੇ ਹਾਂ, ਔਰ ਸਕ੍ਰਿਪਟ ਨੂੰ ਵੀ ਰੀਡ ਕਰਨ 'ਤੇ ਸਾਨੂੰ ਕੋਈ ਟਾਈਮ ਚਾਹੀਦਾ ਹੈ। ਇਹਨਾਂ ਚੀਜ਼ਾਂ 'ਚੋਂ ਬਾ ਕਮਾਲ ਆ, ਸਕ੍ਰਿਪਟ ਇੱਕ ਵਾਰੀ ਦਿਖਾ ਦਿਓ ਫਿੱਟ ਹੈ, ਇਮੋਸ਼ਨ ਦੱਸ ਦਿਓ, ਇਨਰ ਇੰਨੇ ਕੁ ਹੀ ਉਹ ਐਕਟਰ ਬਣ ਚੁੱਕਿਆ ਹੈ ਕਿ ਕੀ ਕਹਿ ਸਕਦੇ ਹਾਂ, ਵਾ ਕਮਾਲ ਹੈ ਜੀ। ਇਹਨਾਂ ਦੇ ਨਾਲ ਕੰਮ ਕਰਕੇ ਬਹੁਤ ਕੁਛ ਉਹਨਾਂ ਤੋਂ ਵੀ ਹਾਸਲ ਕੀਤਾ ਜੀ। ਨਿਰਮਲ ਰਿਸ਼ੀ ਮੈਡਮ ਨੇ ਤੁਹਾਨੂੰ ਆਪਣੀ ਪੂਰੀ ਜੋ ਜ਼ਿੰਦਗੀ ਹੈ ਉਹਦੀ ਪੂਰੀ ਜਰਨੀ ਦਿਖਾਈ, ਮਤਲਬ ਸੁਣਾਈ ਸੀ ਪੂਰੀ, ਤੁਸੀਂ ਉਹ ਤੋਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਅਤੇ ਉਹਨਾਂ ਦਾ ਕੋਈ ਮੂਮੈਂਟ ਐਸਾ ਜੋ ਤੁਹਾਨੂੰ ਵੀ ਬਹੁਤ ਵਧੀਆ ਲੱਗਿਆ ਹੋਵੇ? ਹਾਂਜੀ, ਉਹਨਾਂ ਨੇ ਮੈਨੂੰ, ਉਹਨਾਂ ਨੇ ਇੱਕ ਫਿਲਮ ਬਣਾਈ ਸੀ ਲੌਂਗ ਦਾ ਲਿਸ਼ਕਾਰਾ ਜੀ, ਬੜੀ ਦਾ ਲਿਸ਼ਕਾਰਾ, ਕਾਫੀ ਬਹੁਤ ਬੜੀ ਫਿਲਮ ਸੀ, ਬੜੀ ਹਿੱਟ ਫਿਲਮ ਹੈ, ਬਹੁਤ ਹਿੱਟ ਫਿਲਮ ਸੀ। ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਸਾਰੇ ਗਰੁੱਪ ਨੇ ਰਲ ਕੇ, ਉਹ ਇੱਕ ਸਾਡੀ ਇੱਕ ਪਹਿਲੀ ਇੱਕ ਐਜ਼ ਏ ਇਨਵੋਲਵਮੈਂਟ ਸਾਰੇ ਗਰੁੱਪ ਦੀ ਫਿਲਮ ਸੀ, ਅਤੇ ਉਹਦੀਆਂ ਗੱਲਾਂ ਉਹਨਾਂ ਨੇ ਸੁਣਾਈਆਂ, ਔਰ ਉਹਨਾਂ ਚੀਜ਼ਾਂ ਤੋਂ ਮੈਨੂੰ ਬੜਾ ਕੁਛ ਉਹਨਾਂ ਦਾ ਐਪਰੀਸ਼ੀਏਸ਼ਨ ਮਿਲੀ ਮੈਨੂੰ, ਕਿ ਅਗਰ ਅਸੀਂ ਕੁਛ ਕਰ ਸਕਦੇ ਹਾਂ, ਜ਼ਰੂਰੀ ਨਹੀਂ ਹੈ ਕਿ ਸਾਨੂੰ ਉਹਦੇ ਵਾਸਤੇ ਪਹਿਲਾਂ ਅਸੀਂ ਬਹੁਤ ਵੱਡੇ ਪਲੇਟਫਾਰਮ, ਬਹੁਤ ਵੱਡੇ ਐਕਟਰ ਨੂੰ ਲੈ ਕੇ ਆ ਕੇ ਕਰ ਸਕਦੇ ਹਾਂ। ਅਗਰ ਸਾਡੇ ਕੋਲ ਇਨਰ ਕੁਛ ਐਸਾ ਸਬਜੈਕਟ ਹੈ, ਕੁਛ ਐਸੇ ਐਕਟਰ ਹੈ ਜਿਹੜੇ ਕਿ ਐਜ਼ ਏ ਕਰੈਕਟਰ ਲੋਕਾਂ ਨੂੰ ਦਿਖ ਸਕਦੇ ਆ, ਤਾਂ ਉਸ ਫਿਲਮ 'ਚ ਤੁਸੀਂ ਦੇਖੋਗੇ ਐਜ਼ ਏ ਕਰੈਕਟਰ ਉਹਨਾਂ ਨੇ ਲੋਕਾਂ ਨੂੰ ਬੜਾ ਵਧੀਆ ਪ੍ਰੈਜੈਂਟ ਕੀਤਾ ਸੀ, ਉਹਨਾਂ ਦਾ ਖੁਦ ਦਾ ਰੋਲ ਹੀ ਅੱਜ ਤੱਕ ਲੋਕਾਂ ਦੇ ਮਾਇੰਡ ਤੋਂ ਨਿਕਲ ਨਹੀਂ ਸਕਿਆ। ਬਿਲਕੁਲ ਬਿਲਕੁਲ, ਬਹੁਤ ਬਾ ਕਮਾਲ, ਬੜੀਆਂ ਉਹਨਾਂ ਦੀਆਂ ਐਸੀਆਂ ਗੱਲਾਂ ਸੀ ਕਿ ਆਈ ਥਿੰਕ ਹੁਣ ਟਾਈਮ ਹੋ ਗਿਆ ਅੱਜ ਉਹ ਮੈਂ ਤੁਹਾਨੂੰ ਇੰਨੀਆਂ ਬਰੀਫਲੀ ਦੱਸ ਨਹੀਂ ਪਾ ਰਿਹਾ। ਬਸ ਮੈਂ ਮੈਰਿਡ ਹਾਂ ਜੀ, ਮੈਂ ਫੈਮਿਲੀ ਨਾਲ ਰਹਿ ਰਿਹਾ। ਨਹੀਂ ਨਹੀਂ, ਮੈਂ ਗੱਲ ਕੀਤੀ ਬੇਸਿਕਲੀ ਫੈਮਿਲੀ ਕਿੱਥੋਂ ਹੈ, ਪੇਰੈਂਟਸ, ਮਤਲਬ ਉਦਾਂ, ਮਤਲਬ ਮੈਂ, ਭਾਜੀ ਨੇ ਪਹਿਲੇ ਕਲੀਅਰ ਕਰਤਾ ਬਈ ਕਿ ਮੈਂ ਇੱਕ ਟ੍ਰਾਈ ਮਾਰਨ ਦੀ ਲੋੜ ਨਹੀਂ ਭਾਜੀ, ਮੈਰਿਡ ਰਹੇ ਆ। ਮੈਂ ਇੱਕ ਫੈਮਿਲੀ ਦੇ ਵਿੱਚ ਹੀ ਆਪਦੇ ਰਹਿਣਾ ਜੀ, ਮੋਹਾਲੀ ਦੇ ਵਿੱਚ ਮੇਰੇ ਮਦਰ ਫਾਦਰ ਨਾਲ ਹੈ, ਬਟ ਅਸੀਂ ਪਿਛੋਕੜ ਤੋਂ ਜੇ ਗੱਲ ਕਰੀਏ ਤਾਂ ਅਸੀਂ ਗੁਰੂ ਹਰ ਸਾਹਿਬ, ਸਾਡਾ ਇੱਕ ਹਲਕਾ ਡਿਸਟ੍ਰਿਕਟ ਫਿਰੋਜ਼ਪੁਰ, ਹਾਂ ਉੱਥੋਂ ਦਾ ਹੀ ਮੈਂ, ਉਸ ਹਲਕੇ ਦਾ ਹੀ ਜੰਪਲ ਹਾਂ। ਬਟ ਮੈਂ ਆਈ ਥਿੰਕ 2003 ਜਾਂ 2004 ਦੇ ਵਿੱਚ ਮੈਂ ਚੰਡੀਗੜ੍ਹ ਮਾਈਗ੍ਰੇਟ ਹੋ ਗਿਆ ਸੀ, ਸਟਿਲ ਚੰਡੀਗੜ੍ਹ ਆ, ਔਰ ਉਸ ਤੋਂ ਬਾਅਦ ਲੋਅ ਕੀਤੀ ਹੈ, ਜੁਨੀ ਉੱਥੇ ਪ੍ਰੈਕਟਿਸ ਕਰ ਰਹੇ ਹਾਂ। ਵੈਸੇ ਅਗਰ ਤੁਸੀਂ ਇਹਨਾਂ ਵੱਲ ਦੇਖੋ ਤਾਂ ਇੱਕ ਸਿੰਗਰ ਵੀ ਨੇ,
ਜਿਨ੍ਹਾਂ ਦੀ ਇਹਨਾਂ ਨਾਲ ਸ਼ਕਲ ਥੋੜ੍ਹੀ ਮਿਲਦੀ ਵੀ ਹੈ ਅਤੇ ਬਹੁਤ ਸਾਰੇ ਲੋਕ ਇਹਨਾਂ ਨੂੰ ਕਹਿੰਦੇ ਵੀ ਨੇ, ਤੁਸੀਂ ਸਮਝ ਗਏ ਮੈਂ ਕਿਹੜਾ ਦਾ ਨਾਂ ਲੈ ਰਿਹਾ? ਸਮਝ ਗਿਆ ਜੀ, ਮੈਨੂੰ ਅਕਸਰ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ। ਸਤਿੰਦਰ ਸਰਤਾਜ ਭਾਅ ਜੀ ਦੇਖ ਲਓ ਅਗਰ ਆਪਾਂ ਕਹੀਏ। ਚਲੋ ਜੀ, ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਫਿਲਮ 'ਤੇ। ਭਾਅ ਜੀ ਇੱਕ ਬੋਲੀਵੁੱਡ ਦੀ ਫਿਲਮ ਲੈ ਕੇ ਆ ਰਹੇ ਨੇ। ਹਾਂਜੀ, ਕੀ ਫਿਲਮ ਹੈ ਭਾਅ ਜੀ ਦੇ, ਕੌਣ ਕੌਣ ਦੇਖਣ ਨੂੰ ਮਿਲ ਰਿਹਾ, ਕਿਉਂਕਿ ਆਪਾਂ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਡੇਟਸ ਦੇ ਬਾਅਦ ਹੀ ਹੁੰਦਾ, ਲੇਕਿਨ ਫਿਰ ਵੀ ਹਾਂ ਮੈਂ ਕੀ ਲੈ ਕੇ ਆ ਰਹੇ ਹੋ ਦਰਸ਼ਕਾਂ? ਉਹਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਇੰਨਾ ਕੁ ਬਰੀਫ ਕਰ ਦਿੰਦਾ ਜੀ ਕਿ ਉਸ ਫਿਲਮ ਦੇ ਵਿੱਚ ਇੱਕ ਸਟੂਡੈਂਟ ਦੀ ਜਰਨੀ ਹੈ ਜੀ। ਜਰਨੀ ਇਨ ਦਾ ਸੈਂਸ ਕਿ ਸਾਡੇ ਅੱਜ ਜਿਹੜਾ ਸਟੂਡੈਂਟ ਹੈ ਇੰਡੀਆ ਤੋਂ ਡਿਫਰੈਂਟ ਕੰਟਰੀ ਦੇ ਵਿੱਚ ਜਾ ਰਿਹਾ। ਆਈ ਥਿੰਕ ਜਿਹੜੀ ਮੈਂ ਇੱਕ ਫਿਗਰ ਦੇਖੀ ਸੀਗੀ ਗੌਰਮੈਂਟ ਦੀ ਜਿਹੜੀ ਫੋਰਨ ਐਕਸਟਰਨਲ ਮਿਨਿਸਟਰੀ ਹੈ, ਉਹ ਕਹਿੰਦੇ ਮੋਰ ਦੈਨ 80 ਕੰਟਰੀਜ਼ ਆ ਜਿੱਥੇ ਸਾਡੇ ਬੱਚੇ ਸਟੱਡੀ ਵਾਸਤੇ ਜਾਂਦੇ ਆ, ਬਟ ਮੇਨ ਫੋਕਸ 3-4 ਕੰਟਰੀਜ਼ 'ਤੇ ਜ਼ਿਆਦਾ, ਔਰ ਮੇਨ ਸਭ ਤੋਂ ਜ਼ਿਆਦਾ ਰੇਸ਼ੂ ਵੀ ਪੰਜਾਬ ਦੀ ਜ਼ਿਆਦਾ ਹੈ। ਬਿਲਕੁਲ ਬਿਲਕੁਲ, ਹਰ ਕਹਿੰਦੇ ਹਰ ਦੂਜੇ ਘਰ 'ਚੋਂ ਕੋਈ ਨਾ ਕੋਈ, ਮਤਲਬ ਉਹ ਇੱਥੋਂ ਤੱਕ ਕਹਿੰਦੇ ਕਿ ਅਗਰ 60,000 ਕਰੋੜ ਰੁਪਈਆ ਅਗਰ ਸਾਡੀ ਸਟੂਡੈਂਟ ਰਾਹੀਂ ਸਾਡਾ ਜਿਹੜਾ ਪੈਸਾ ਬਾਹਰ ਜਾ ਰਿਹਾ ਤਾਂ ਉਹਦੇ ਵਿੱਚੋਂ 27,000 ਕਰੋੜ ਇਕੱਲਾ ਪੰਜਾਬ ਕੰਟਰੀਬਿਊਟ ਕਰ ਰਿਹਾ, ਅਤੇ ਇਹ ਕਿਉਂ ਜਾ ਰਿਹਾ? ਮਤਲਬ 50% ਪੰਜਾਬ? ਹਾਂ, 50% ਪੰਜਾਬ। ਇਹ ਕਿਉਂ ਜਾ ਰਿਹਾ, ਇਹ ਹਾਲਾਤ ਕਿਉਂ ਹੋਏ ਆ? ਇਹ ਇੱਕ ਜਰਨੀ ਆ ਉਸ ਸਟੂਡੈਂਟ ਦੀ। ਔਰ ਬਾਹਰ ਜਾ ਕੇ ਜੇਕਰ ਦੇਖੋ, ਮੈਂ ਨਾ ਪਿੱਛੇ ਜੇ ਕੈਨੇਡਾ ਵੀ ਗਿਆ ਸੀਗਾ, ਕੈਨੇਡਾ ਦੇ ਵਿੱਚ ਮੈਨੂੰ ਇੱਕ ਇੰਟਰਨੈਸ਼ਨਲ ਫਿਲਮ ਫੈਸਟੀਵਲ ਜਾਣ ਦਾ ਮੌਕਾ ਮਿਲਿਆ, ਅਤੇ ਮੈਂ ਉੱਥੇ ਦੇਖਿਆ ਸਟੂਡੈਂਟ ਦੀ ਜਰਨ ਲਾਈਫ ਦੇਖੀ, ਮਤਲਬ ਵੀ ਉਹਨਾਂ ਦੀ ਸਟਰਗਲ ਬਹੁਤ ਹੈ। ਬਿਲਕੁਲ, ਔਰ ਉਹਨਾਂ ਦੀ ਜਿਹੜੀ ਸਟਰਗਲ ਹੈ, ਮੈਨੂੰ ਉੱਥੇ ਜਾ ਕੇ ਥੋਟ ਆਈ ਸੀ ਕਿ ਇਹ ਜਿਹੜੀ ਜਰਨੀ ਹੈ, ਜਿੰਨੀ ਇੰਡੀਆ 'ਚ ਤਾਂ ਅੱਧਾ ਪਾਰਟ ਹੈ, ਸੈਕਿੰਡ ਪਾਰਟ ਬਾਹਰ ਦਾ ਹੈ, ਕੈਨੇਡਾ ਦਾ ਜਾਂ ਅਮੈਰੀਕਾ ਲਾ ਲਓ, ਕੈਨੇਡਾ ਲਾ ਲਓ, ਆਸਟ੍ਰੇਲੀਆ ਲਾ ਲਓ, ਉਹ ਕਿਸ ਤਰ੍ਹਾਂ ਸਟਰਗਲ ਕਰਦੇ ਆ, ਕਿੰਨੀ ਮਿਹਨਤ ਕਰਦੇ ਆ, ਫਿਰ ਉਹ ਜਿਹੜੀ ਕਾਮਯਾਬੀ ਉਹ ਕਿੰਨੇ ਟਾਈਮ ਬਾਅਦ ਉਹਨਾਂ ਨੂੰ ਕਿਵੇਂ ਮਿਲਦੀ ਹੈ, ਉਹ ਇੱਕ ਪੂਰੀ ਜਰਨੀ ਹੈ ਸਟੂਡੈਂਟ ਦੀ। ਉਹਦੇ 'ਚ ਟਰੂ ਇਵੈਂਟਸ ਕਾਫੀ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਬਟ ਹਜੇ ਸਟਿਲ ਆਫਟਰ ਦਾ ਸ਼ੂਟ ਦੇਖਾਂਗੇ। ਅੱਛਾ, ਇੱਕ ਗੱਲ ਹੋਰ ਹੈ ਦਵਿੰਦਰ ਭਾਅ ਜੀ, ਇੱਥੇ ਮੈਂ ਜ਼ਰੂਰ ਇੱਕ ਚੀਜ਼ ਪੁੱਛਣਾ ਚਾਹੁੰਦਾ ਹਾਂ ਕਿ 2017 ਦੇ ਵਿੱਚ ਤੁਸੀਂ ਫਿਲਮ ਲੈ ਕੇ ਆਏ ਸੀ ਅਸਲੀ ਪੰਜਾਬ, ਅਤੇ ਹੁਣ 2019 ਚੱਲ ਰਿਹਾ, ਅਤੇ ਆਪਾਂ ਜੂਨ 'ਚ ਬੈਠੇ ਹਾਂ, ਅਤੇ ਮਤਲਬ ਐਡਾ ਟਾਈਮ, ਐਡਾ ਗੈਪ ਕਿਉਂ ਪਾਤਾ ਤੁਸੀਂ? ਹਾਂ, ਇਹ ਗੈਪ ਦੀ ਵੀ ਇੱਕ ਜੀ, ਚਲੋ ਮੈਂ ਤੁਹਾਨੂੰ ਉਹਦੇ ਬਾਰੇ ਸਾਰਾ ਕਲੀਅਰ ਕਰਾਂ ਜੀ ਕਿ ਉਸ ਤੋਂ ਬਾਅਦ ਦੇਖੋ, ਮੈਂ ਜਦੋਂ 2017 'ਚ ਅਸਲੀ ਪੰਜਾਬ ਫਿਲਮ ਆਈ, ਉਹ ਫਿਲਮ ਨੇ ਮੈਨੂੰ ਇੱਕ ਐਜ਼ ਏ ਰਾਈਟਰ ਲੋਕਾਂ 'ਚ ਮੈਨੂੰ ਐਪਰੀਸ਼ੀਏਸ਼ਨ ਦਿੱਤੀ ਉਹਨੇ ਕਿ ਤੁਸੀਂ ਬਹੁਤ ਅੱਛੇ ਮੁੱਦੇ ਲੈ ਕੇ ਗੱਲ ਕਹੀ ਹੈ, ਅੱਗੇ ਵੀ ਪੋਜ਼ਿਟਿਵਿਟੀ ਨਾਲ ਚੱਲੋ। ਉਹਦੇ 'ਚ ਮੈਂ ਬਹੁਤ ਪੋਜ਼ਿਟਿਵਿਟੀ ਜਿਹੜੀ ਆ ਦਿਖਾਈ ਸੀ, ਅਤੇ ਫਿਰ ਮੇਰੀ ਇੱਕੋਦਾ ਮੇਰਾ ਇਹ ਦਿਮਾਗ 'ਤੇ ਹੈ ਕਿ ਅਗਰ ਮੈਂ ਰਿਲੈਸਟਿਕ ਮੂਵੀਜ਼ ਬਣਾਉਣੀਆਂ ਚਾਹੁੰਦਾ ਤਾਂ ਮੈਨੂੰ ਕਿਉਂ ਨਾ ਮੇਰਾ ਜਿਹੜਾ ਇਤਿਹਾਸ ਬਹੁਤ ਵੱਡਾ ਪਿਆ ਸਾਡੇ ਪੰਜਾਬ ਦੇ ਸਿੱਖ ਯੋਧਿਆਂ ਦਾ ਇਤਿਹਾਸ, ਮਤਲਬ ਕਿ ਅਸੀਂ ਬੰਦਾ ਸਿੰਘ ਬਹਾਦਰ ਤੱਕ ਤਾਂ ਆਈ ਥਿੰਕ ਹਰ ਬੰਦਾ ਜਾਣਦਾ ਹੈ ਜੀ। ਉਸ ਤੋਂ ਅਗਲਾ ਦਾ ਪੀਰੀਅਡ ਸੀ ਜਦੋਂ ਮਿਸਲਾਂ ਹੋਈਆਂ, ਨਵਾਬ ਬਣੇ, ਫਿਰ ਸਿੰਘਾਂ ਦੀਆਂ ਜਿਹੜਾ ਸਟਰਗਲ ਸੀ ਉਹਨਾਂ ਦੀ, ਕਿਵੇਂ ਕਿਵੇਂ ਉਹਨਾਂ ਨੇ ਲੜਾਈਆਂ ਲੜੀਆਂ, ਉਸ 'ਤੇ ਮੈਂ ਫਿਰ ਇੱਕ ਪੂਰੀ ਰਿਸਰਚ ਸਟਾਰਟ ਕੀਤੀ। ਉਹਦੇ ਵਾਸਤੇ ਫਿਰ ਮੈਂ ਕਾਫੀ ਬੁੱਕਸ ਵੀ ਦੇਖੀਆਂ, ਕਾਫੀ ਲੋਕਾਂ ਨਾਲ ਮਿਲਿਆ, ਫਿਰ ਮੈਂ ਉਹਦੀ ਇੱਕ ਕਰਕਸ ਕੱਢਿਆ ਕਿ ਮੈਂ ਇਹਨੂੰ ਪਾਰਟਸ ਦੇ ਵਿੱਚ ਮੂਵੀ ਬਣਾ ਸਕਦਾ, 1 ਪਾਰਟ 2 ਪਾਰਟ 3 ਪਾਰਟ। ਬਿਲਕੁਲ, ਜਿਹੜੀ ਹਿਸਟਰੀ ਆਫ ਪੰਜਾਬ, ਮਤਲਬ ਨਾਲ ਉਹਦੇ ਟੈਗਲਾਈਨ ਉਸ ਪੀਰੀਅਡ ਦੀ ਦੇ ਕੇ, ਮਿਸਲਸ ਦੀ ਜਾਂ ਜਸਾ ਸਿੰਘ ਆਹਲੂਵਾਲੀਆ ਜਾਂ ਹੋਰ ਵੀ ਬਹੁਤ ਹੋਏ ਆ ਸਾਡੇ ਯੋਧੇ ਹੋਏ ਮਹਾਨ, ਹਰੀ ਸਿੰਘ ਨਲੂਏ ਹੁਣੀ ਹੋਏ, ਮਹਾਰਾਜੀਤ ਸਿੰਘ ਦਾ ਦੌਰ ਵੀ ਆਇਆ, ਫਿਰ ਮੈਂ ਉਹਦੇ 'ਤੇ ਵਰਕ ਕੀਤਾ, ਕਾਫੀ ਵਰਕ ਕੀਤਾ। ਫਿਰ ਵਰਕ ਕਰਕੇ ਜਦੋਂ ਮੈਂ ਉਹਦਾ ਇੱਕ ਪਲੇਟਫਾਰਮ ਬਣਾ ਕੇ ਮੈਂ ਕਾਫੀ ਲੋਕਾਂ ਨਾਲ ਡਿਸਕਸ ਕੀਤੀ ਕਿ ਆਪਾਂ ਇਹ ਫਿਲਮ ਬਣਾਈਏ, ਖਾਸ ਕਰਕੇ ਜਦੋਂ ਮੈਂ ਪੰਜਾਬ ਦੇ ਪ੍ਰੋਡਿਊਸਰਸ ਨਾਲ ਡਿਸਕਸ ਕੀਤੀ ਤਾਂ ਉਹਨਾਂ ਦਾ ਰਿਐਕਸ਼ਨ ਜਿਹੜਾ ਹੈਗਾ ਉਹ ਮੈਨੂੰ ਬੜਾ ਸ਼ੌਕਡ ਕੀਤਾ। ਉਹਨੇ ਉਹ ਕਹਿੰਦੇ ਯਾਰ ਜੋ ਟ੍ਰੈਂਡ ਆ ਉੱਥੇ ਆਓ, ਟ੍ਰੈਂਡ ਕੀ ਹੈ ਕਿ ਕਮੇਡੀ ਬਣਾਓ ਅਤੇ ਪੈਸਾ ਕਮਾਓ। ਅੱਛਾ, ਕਾਮੇਡੀ ਬਣਾਓ ਅਤੇ ਪੈਸਾ ਕਮਾਓ? ਪੈਸਾ ਕਮਾਓ। ਵੈਸੇ ਤੁਸੀਂ ਸੁਣਿਆ ਕਿ ਸਭ ਕਹਿੰਦੇ ਨੇ ਕਾਮੇਡੀ ਜ਼ੋਨਰ 'ਤੇ ਫਿਲਮ ਬਣਾਓ ਅਤੇ ਪੈਸਾ ਕਮਾਓ, ਮਤਲਬ ਇਹ ਇੱਕ ਮੈਨੂੰ ਮਤਲਬ ਆਹ ਗੱਲ ਮੈਨੂੰ ਕੁਝ ਮਜ਼ਾ ਨਹੀਂ ਆਇਆ ਸੁਣ ਕੇ। ਨਹੀਂ ਨਹੀਂ ਜੀ, ਦੇਖੋ ਅਗਰ ਤੁਸੀਂ ਸਾਡੀ ਇੰਡਸਟਰੀ ਦੀਆਂ ਦੇਖੋਗੇ ਫਿਲਮਾਂ, ਸੱਜਣ ਸਿੰਘ ਰੰਗਰੂਟ ਆਈ ਹੈ ਜੀ, ਜੀ ਬੜਾ ਪੁਰਾਣਾ, ਉਹਨਾਂ ਨੇ ਸਿੱਖ ਇਤਿਹਾਸ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਯੋਧੇ ਕਿਵੇਂ ਲੜਦੇ ਰਹੇ ਆ, ਬਟ ਉਹ ਕਮਰਸ਼ੀਅਲ ਫਿਲਮ ਹਿੱਟ ਨਹੀਂ ਸੀ। ਅੱਛੀ ਫਿਲਮ ਸੀ, ਸਭ ਕੁਛ ਸੀ, ਫਿਲਮ ਬਹੁਤ ਅੱਛੀ ਸੀ, ਕਮਰਸ਼ੀਅਲੀ ਜੋ ਹੈ ਫਿਲਮ ਨੂੰ ਸਕਸੈਸ ਨਹੀਂ ਮਿਲੀ। ਉਹਦੇ ਨਾਲ ਤੁਸੀਂ ਅਗਰ ਕਾਮੇਡੀ ਮੂਵੀਜ਼ ਚੱਕ ਲਓ, ਜਿੰਨੀਆਂ ਵੀ ਪੈਰਲਰ ਚੱਲੀਆਂ, ਮੈਂ ਚਲੋ ਕਿਸੇ ਦਾ ਕੋਈ ਨਾਮ ਤਾਂ ਨਹੀਂ ਲਊਂਗਾ, ਉਹ ਬੈਕ ਟੂ ਬੈਕ ਲੋਕਾਂ ਨੇ ਪਸੰਦ ਕੀਤੀਆਂ। ਨਹੀਂ, ਉਹਦੇ ਬਾਅਦ ਸੂਰਮਾ ਵੀ ਆਈ ਸੀ। ਹਾਂ,
सूरमा भी फिल्म जी कमर्शियल हिट नहीं ली चाहे ईवन के तुसी मैं एक इंटरव्यू च देखा से एमी विर्क खुद कह रहा है कि मेरी फिल्म अपनी भी जी मैं हरजीता बनाई सी कमर्शियल हिट नहीं हुई हालांकि उन्हें बहुत ज्यादा मैं 6 मंथ तो मेहनत की अपना वेट लूज किया मतलब वो करैक्टराइज करैक्टर लिए उन्होंने बहुत मेहनत की थी जिन्हें भी एक्सपेरिमेंट होया कि आई थिंक मैं लगता कि वो बंदे भी सही बोल रहे थे जो कहते कि यार ट्रेंड देखो कि असी तो पैसा लाना तो उतो इनकम लेनी है अगर पैसा असी ला के वो रिस्की जाना तो आई थिंक उन्हों का एक्सपीरियंस कि जिन्या भी इस दौर दिन फिल्मा बनिया उन्होंने कोई कमर्शियल जी है सक्सैस नहीं दिखाई लेकिन अगर मतलब इतिहास की गल करिए एक तुहाडे दिल च वो है ना कि इतिहास तुसी इतिहास विखाउणा चाहुंदे हो पंजाब नूं कि आ इतिहास है साडा वो भी एक ना इंसीडेंस होया सी मेरा बेटा जी छोटा स्कूल पढ़ता एक दिन मैं बैठा कुछ सुबह सुबह लिख रहा सी ते गल चली मिसलां दी वो कहिंदा भी पापा ये की है मैं कहा यार असी पंजाबी जिहड़ी तुहानूं लगी उहदे च हिस्टरी पढ़ाई जाती है पंजाब की तो हिस्टरी में सारा कुछ आता है तो करंट हिस्टरी है साढ़े 300-400 साल पुरानी है कि साढ़े गुरु साहब आए हैं जी फिर उस तो बाद सिख आए इतिहास आया महाराणजीत सिंह आया वो कहें भी सानू नहीं पढ़ाया जाता और वो चीज़ मैनू भी बड़ी लगी कि 300-400 साल बाद ही साडा जिहड़ा आने वाली पीढ़ी है वो इतिहास नू भुलदी जा रही है बिल्कुल बड़ी वड्डी साडे वास्ते एक सट है कि आने वाली पीढ़ी में पता ही नहीं भी साढ़े जिहड़े योध्या ने किस तरह कुरबानियां कीतियां की साढ़े वड्ड वडेरिया ने कीता एक वो चीज़ भी मेरे दिमाग सी कि मैं इनू लेके आवां और उदे वास्ते मैं एक बड़े वड्डे प्लेटफॉर्म ते दी तैयारी कीती सी जिस तरह तुसी एक इंग्लिश मूवी आई सी 300 हॉलीवुड दी पूरी वो एक स्टूडियो ग्रीन का शूट काफ़ी सी मैं सोचता सी कि मैं ओह जे कंसैप्ट ते मैं काम कर रहा सी कि ओह जी मूवी लेके आवां कि जिहड़ी हर भाषा च ਉਹਨੂੰ ਅਸੀਂ ਡਬ ਕਰ ਸਕੀਏ ਚਾਹੇ ਇੰਗਲਿਸ਼ ਹੈ ਚਾਹੇ ਹਿੰਦੀ ਹੈ ਚਾਹੇ ਪੰਜਾਬੀ ਉਹਦਾ ਲੈਵਲ ਇੰਨਾ ਹੋਣਾ ਚਾਹੀਦਾ ਬਿਲਕੁਲ ਬਿਲਕੁਲ ਤੋ ਇਸ ਕਰਕੇ ਉਹ ਫਿਲਮ ਕੋਸਟਲੀ ਵੀ ਸੀ ਆਈ ਥਿੰਕ ਤਾਂ ਹੀ ਕੋਈ ਰਿਸਕ ਨਹੀਂ ਲੈ ਕੇ ਰਾਜੀ ਸੀ ਵੀ ਇੱਡੀ ਵੱਡੀ ਫਿਲਮ 'ਤੇ ਪੈਸਾ ਲਾ ਕੇ ਮੇ ਵੀ ਰਿਸਕੀ ਹੈ ਵੈਸੇ ਰੁਕਣ ਦਾ ਮੇਰਾ ਦਿਲ ਨਹੀਂ ਕਰ ਰਿਹਾ ਲੇਕਿਨ ਕੀ ਕਰਾਂ ਟਾਈਮ ਹੋ ਚੱਲਿਆ ਇੱਕ ਬ੍ਰੇਕ ਦਾ ਮਿਲਦੇ ਹਾਂ ਛੋਟੇ ਦੇ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਆਪਣਾ ਫੇਵਰੇਟ ਪ੍ਰੋਗਰਾਮ ਰੂਬਰੂ ਕਰਦੇ ਹਾਂ ਗੱਲਬਾਤ ਭਾਅ ਜੀ ਬ੍ਰੇਕ ਦੇ ਵਿੱਚ ਆਪਾਂ ਤੁਹਾਡੀ ਦੋ ਚਾਰ ਜੋ ਗੱਲਾਂ ਕੀਤੀਆਂ ਉਹਦੇ 'ਤੇ ਇੱਕ ਵਾਰ ਵਾਪਸ ਆਉਂਦੇ ਹਾਂ ਸਭ ਤੋਂ ਪਹਿਲੀ ਗੱਲ ਤੁਸੀਂ ਆਹ ਗੱਲ ਦੱਸੋ ਭਾਅ ਜੀ ਤੁਸੀਂ ਕਾਲਾ ਕੋਟ ਕਿਉਂ ਪਾਇਆ ਮਤਲਬ ਤੁਸੀਂ ਢਿੱਲੋਂ ਸਾਹਿਬ ਵਾਲੇ ਕੋਟ ਦੀ ਗੱਲ ਕੀਤੀ ਹੈ ਜੀ ਢਿੱਲੋਂ ਭਾਅ ਜੀ ਵਾਲੇ ਕੋਟ ਦੀ ਗੱਲ ਕੀਤੀ ਹੈ ਤੁਸੀਂ ਕਾਲਾ ਕੋਟ ਕਿਉਂ ਪਾਇਆ ਤੁਸੀਂ ਦੱਸੋ ਜੀ ਨਹੀਂ ਜੀ मतलब असी काला कोट ये नहीं कह सकते भी एवं नहीं पाया पर किसी वजह करके ही पाया असी एक डिग्री लेके अच्छा डिग्री फिर पाया कितने ऐसा तो नहीं है कोई होर रंग सी नहीं तो काला कोट पाया नहीं जी डिग्री लेके पाया जी लॉ की डिग्री ली फिर काला कोट पाया फिर काला कोट पाया वैसे काला कोट ना साढ़े ढिल्लों भाजी बहुत जचता है भाजी सारे देखो एक बार भाजी का काला कोट देखो हसी हसी भी बात नहीं हो रही सीन देख बैठे हैं लेकिन दिमाग च आ गया जी काला कोट अच्छा मैं गल तां छेड़ी सी मैं बेसिकली इतना तुम्हें पूछना चाहता सी कि साडे दविंदर भाजी किहो जे एडवोकेट ने सीरीयस एडवोकेट ने या फिर मतलब इदा ही हसी मजाक दे विच क्लाइंट्स नाल नहीं जी एडवोकेट तो जिहड़ा हुंदा उह आपदे काम दे प्रति जिहड़ा हुंदा सीरीयस ही हुंदा जी क्योंकि हाई कोर्ट दे विच अगर तुसी केस फाइट कर रहे हो मतलब उत्थे तुसी प्रेजेंट कर रहे हो डिस्कस हो रहा है तो उत्थे मतलब एक लैवल आ उन्हां दा उस लैवल ते जाके ही तुसी केस नूं आपदा जिहड़ा हैगा प्रेजेंट कर सकदे हो तां फिर उत्थे ये चीज़ है कि उत्थे तां सिर्फ पॉइंट टू पॉइंट ही जिहड़ी है साडा गल पॉइंट टू पॉइंट ही हुंदी है हां पॉइंट टू पॉइंट हुंदी है ज्यादा उत्थे क्योंकि नंबर ऑफ केसिस हुंदे है तां थोनूं एक मौका मिलदा आपदी गल रखण दा ते तुसी उहने दे विच आपदी प्रेजेंटेशन जो दे गए है
ਉਹ ਜਿਹੜੀ ਹੈਗੀ ਆ ਤੁਹਾਡੀ ਹੈ ਕਿ ਅੱਗੇ ਜਾ ਕੇ ਤੁਹਾਡਾ ਮੀਲ ਪੱਥਰ ਸਾਬਤ ਹੁੰਦੀ ਹੈ। ਵੈਸੇ ਫਿਲਮਾਂ ਦੀ ਗੱਲ ਤਾਂ ਚਲੋ ਜੋ ਪਿਕਚਰਾਈਜ਼ੇਸ਼ਨ ਹੈ ਉਹ ਮਤਲਬ ਜਿੱਦਾਂ ਦੀ ਇੱਥੇ ਇੱਕ ਗੱਲ ਹੋਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਖਾਲੀ ਡਾਇਰੈਕਟਰ ਨਹੀਂ, ਖਾਲੀ ਐਕਟਰ ਨਹੀਂ, ਖਾਲੀ ਐਡਵੋਕੇਟ ਨਹੀਂ, ਬਟ ਬਹੁਤ ਅੱਛੇ ਹਿਊਮਨ ਬੀਇੰਗ ਵੀ ਨੇ ਸਾਡੇ ਦਵਿੰਦਰ ਭਾਅ ਜੀ। ਅਤੇ ਮੈਨੂੰ ਪਤਾ ਕਿਉਂਕਿ ਦੋਸਤ ਵੀ ਨੇ ਕਿ ਤੁਸੀਂ ਇੱਕ ਐਨ ਜੀ ਓ ਨਾਲ ਵੀ ਐਸੋਸੀਏਟਡ ਹੋ, ਥੋੜ੍ਹਾ ਜਿਹਾ ਉਹਦਾ ਵੀ ਦੱਸੋਗੇ। ਤੁਸੀਂ ਇਹਨਾਂ ਨੇ ਮਨਾ ਕੀਤਾ ਸੀ, ਕਹਿੰਦੇ ਆਹ ਗੱਲ ਨਾ ਕਰਿਓ, ਬਟ ਮੈਂ ਫਿਰ ਵੀ ਕਿਉਂਕਿ ਗੱਲ ਹੁਣ ਚਲੀ ਹੈ ਮਤਲਬ ਕੇਸ 'ਤੇ, ਇਹਨਾਂ ਨੇ ਕੇਸ ਸੁਣਾਇਆ ਅਤੇ ਮਤਲਬ ਦੇਖੋ ਜੀ, ਦਾ ਇੰਡੀਅਨ ਯੂਥ ਇੱਕ ਐਨ ਜੀ ਓ ਹੈ। ਮਤਲਬ ਅਸੀਂ ਇਹ ਕੋਸ਼ਿਸ਼ ਕੀਤੀ ਕਿ ਅੱਜ ਸਾਡਾ ਜਿਹੜਾ ਯੂਥ ਹੈ ਉਹ ਕਿੰਨਾ ਚੀਜ਼ਾਂ ਦੇ ਵਿੱਚ ਮਤਲਬ ਫਾਈਨੈਂਸ਼ਲੀ ਵੀ ਲੋਸ ਜਾ ਰਿਹਾ ਜਾਂ ਉਹ ਠੱਗਿਆ ਵੀ ਜਾ ਰਿਹਾ, ਤਾਂ ਉਹਦੇ ਵਿੱਚ ਇੱਕ ਐਜੂਕੇਸ਼ਨ ਵੀ ਹੈ। ਅਸੀਂ ਕੋਸ਼ਿਸ਼ ਕੀਤੀ ਕਿ ਔਨਲਾਈਨ ਜਿਹੜੀ ਟਿਊਸ਼ਨ ਹੈ, ਦੇਖੋ ਓਨੀਆਂ ਫੀਸਾਂ ਟਿਊਸ਼ਨ ਦੀਆਂ ਹੁੰਦੀਆਂ, ਬੱਚਿਆਂ ਦੀਆਂ ਹੁੰਦੀਆਂ, ਸਕੂਲ ਦੀਆਂ ਹੁੰਦੀਆਂ, ਕਿ ਉਹਨਾਂ ਨੂੰ ਔਨਲਾਈਨ ਟਿਊਸ਼ਨ ਫਰੀ ਦਿੱਤੀ ਜਾਵੇ। ਉਸ ਐਨ ਜੀ ਓ ਦੇ ਜ਼ਰੀਏ ਇੱਕ ਔਨਲਾਈਨ ਟਿਊਸ਼ਨ ਫਰੀ ਦਿੱਤੀ ਜਾਂਦੀ ਜੀ, ਮਤਲਬ 6th ਕਲਾਸ ਤੋਂ ਲੈ ਕੇ 12th ਤੱਕ। ਓਕੇ, ਠੀਕ ਹੈ ਜੀ। ਉਹਦੇ 'ਚ ਅਸੀਂ ਆਪਦਾ ਐਸੋਸੀਏਟ ਹੈ। ਇੱਕ ਉਹਦੇ 'ਚ ਦੇਖੋ ਜੀ, ਆਇਲਸ ਜਿਹੜਾ ਹੈਗਾ ਅੱਜ ਕੱਲ੍ਹ 11,000 crore ਦੀ ਇੰਡਸਟਰੀ ਆਇਲਸ ਦੀ ਬਣ ਚੁੱਕੀ ਹੈ, 11,000 crore ਬਿਲਕੁਲ ਸਹੀ ਇੰਡੀਆ ਦੀ। ਅਤੇ ਆਈ ਥਿੰਕ ਕਈ ਬੱਚੇ ਐਸੇ ਹੁੰਦੇ ਕਿ ਇੱਕ ਵਾਰ ਪੇਪਰ ਦੇ ਕੇ ਦੁਬਾਰਾ ਫਿਰ ਛੱਡ ਦਿੰਦੇ ਜੀ, ਮੇਰੇ ਸਕੋਰ ਨਹੀਂ ਬਣ ਰਹੇ। ਅਤੇ ਅਸੀਂ ਫਰੀ ਆਇਲਸ ਦੀ ਔਨਲਾਈਨ ਐਜੂਕੇਸ਼ਨ ਜਿਹੜੀ ਉਹਨਾਂ ਨੂੰ ਕੋਚਿੰਗ ਦੇ ਰਹੇ ਹਾਂ, ਫਿਰ ਉਹਨਾਂ ਨੂੰ ਅਸੈਸਮੈਂਟ ਵੀ ਅੱਗੇ ਦੇ ਰਹੇ ਹਾਂ ਕਿ ਅੱਛੀ ਜਿਹੜੀ ਕੰਸਲਟੈਂਸੀ ਆ ਵੀ ਭਾਈ ਇਹ ਆ ਕਿ ਤੁਹਾਡੇ ਕੋਰਸ ਇਹ ਹੋ ਸਕਦੇ ਆ ਕਿ ਤੁਸੀਂ ਇਹਦੇ ਵਿੱਚ ਜਾ ਕੇ ਆਪਣਾ ਸਟੱਡੀ ਦੇ ਵਿੱਚ ਬਾਹਰ ਜਾਓ। ਉਹ ਸਾਰਾ ਕੁਝ ਅਸੀਂ ਔਨਲਾਈਨ ਪ੍ਰੋਸੈਸ ਕਰਦੇ ਹਾਂ। ਅਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਬੇਸਿਕਲੀ ਹੋਰ ਅੱਗੇ ਜਿਹੜਾ ਕੰਮ ਅਸੀਂ ਇਸ ਐਨ ਜੀ ਓ ਨਾਲ ਐਸੋਸੀਏਟ ਹੋ ਕੇ ਕਰਦੇ ਹਾਂ, ਉਹਦੇ ਵਿੱਚੋਂ ਇੱਕ ਹੈਲਥ ਇਨਵਾਇਰਮੈਂਟ ਵੀ ਬਹੁਤ ਹੈ ਕਿ ਪਿੰਡਾਂ ਦੇ ਵਿੱਚ ਜਾ ਕੇ ਇੱਕ ਕੈਂਪ, ਹੈਲਥ ਚੈੱਕਅਪ ਕੈਂਪ ਲਗਵਾਏ ਜਾਂਦੇ ਆ। ਮਤਲਬ ਉਹ ਅਸੀਂ ਏਰੀਏ ਦੇ ਮੁਤਾਬਕ ਚੂਜ਼ ਕਰਕੇ ਫਿਰ ਉਹਦੇ 'ਚ ਵੀ ਅਸੀਂ ਨਾਲ ਹੈਲਪ ਕਰਦੇ ਹਾਂ। ਬੇਸਿਕਲੀ ਯੂਥ ਦਾ ਰਿਲੇਟਡ ਹੀ ਜਿਹੜਾ ਇਹ ਐਨ ਜੀ ਓ ਸਾਰਾ ਹੈਗਾ, ਅਤੇ ਕਦੇ ਕਦੇ ਉਹਦੇ 'ਚ ਵੀ ਅਸੀਂ ਬਹੁਤ ਐਕਟਿਵਲੀ ਕੰਮ ਕਰਦੇ ਨੇ, ਬਹੁਤ ਐਕਟਿਵਲੀ ਕਰ ਰਹੇ ਹਾਂ ਜੀ। ਦੇਖੋ ਉਹਦੇ ਨਾਲ ਇੱਕ ਸਕੂਨ ਮਿਲਦਾ ਤੁਹਾਨੂੰ। ਹਾਂ ਬਿਲਕੁਲ ਸਹੀ। ਅਗਰ ਕਿਸੇ ਬੱਚੇ ਨੂੰ ਤੁਸੀਂ ਸਹੀ ਦਿਸ਼ਾ ਦੇ ਰਹੇ ਹੋ, ਰਸਤਾ ਦਿਖਾ ਰਹੇ ਹੋ ਜਿੰਨਾ ਕੁ ਤੁਹਾਨੂੰ ਪਤਾ ਹੈ। ਹਾਲਾਂਕਿ ਇਸ ਪ੍ਰੋਗਰਾਮ ਦੇ ਜ਼ਰੀਏ ਮੈਂ ਔਨਲਾਈਨ ਲੀਗਲ ਕੰਸਲਟੈਂਸੀ ਵੀ ਦਿੰਦਾ, ਅਗਰ ਕਿਸੇ ਨੂੰ ਕਿਸੇ ਮਸਲੇ ਬਾਰੇ ਕੋਈ ਨਹੀਂ ਪਤਾ, ਕੁਛ ਪੁੱਛਣਾ ਚਾਹੁੰਦਾ, ਅਤੇ ਮੈਂ ਉਹਨਾਂ ਦੀ ਕਲੈਰਿਟੀ ਵੀ ਕਰਕੇ ਦਿੰਦਾ ਕਿ ਠੀਕ ਹੈ ਭਾਈ ਤੁਸੀਂ ਫਰੀ ਆਫ ਕੋਸਟ ਤੁਸੀਂ ਮੈਨੂੰ ਜਿਹੜਾ ਔਨਲਾਈਨ ਮੈਨੂੰ ਕੁਐਸਚਨ ਕਰੋ ਅਤੇ ਮੈਂ ਤੁਹਾਨੂੰ ਆਨਸਰ ਦਿੰਦਾ। ਅਤੇ ਉਹ ਮੇਰਾ ਇੱਕ ਐਕਟਿਵਲੀ ਪਾਰਟ ਵੀ ਉਹਦੇ ਵਿੱਚ ਬਹੁਤ। ਹਾਂ, ਔਰ ਮੈਂ ਤੁਹਾਡੇ ਮੀਡੀਆ ਜ਼ਰੀਏ ਜੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਜ਼ਰੂਰ ਜਿਹੜੀ ਦਾ ਇੰਡੀਅਨ ਯੂਥ ਡੋਟ ਔਰਗਨਾਈਜੇਸ਼ਨ ਜਿਹੜੀ ਵੈਬਸਾਈਟ ਹੈ ਉੱਤੇ ਜਾ ਕੇ ਤੁਸੀਂ ਜੋ ਵੀ ਉਹਦੇ 'ਤੇ ਸਹੂਲਤਾਂ ਹੈਗੀਆਂ ਜਾਂ ਅਸੀਂ ਫਰੀ ਬੈਨੀਫਿਟ ਦੇ ਰਹੇ ਹਾਂ ਉਹ ਜ਼ਰੂਰ ਲਓ। ਬਿਲਕੁਲ ਜੀ, ਬਿਲਕੁਲ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ, ਹੁਣ ਆਉਂਦੇ ਹਾਂ ਵਾਪਸ ਆਪਾਂ ਇੰਡਸਟਰੀ ਦੇ ਵੱਲ। ਫਿਲਮ ਇੰਡਸਟਰੀ ਦੇ ਵਿੱਚ ਹਾਂਜੀ ਮਤਲਬ ਅਗਰ ਆਪਾਂ ਕਹੀਏ ਕਿ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ, ਲੇਕਿਨ ਜੋ ਪੁਰਾਣੇ ਬੰਦੇ ਨੇ ਉਹਨਾਂ ਦੀ ਕੋਸ਼ਿਸ਼ ਆਈ ਹੁੰਦੀ ਹੈ ਕਿ ਨਵਿਆਂ ਨੂੰ ਮਤਲਬ ਨਵਿਆਂ ਨੂੰ ਚਾਂਸ ਜੋ ਹੈ ਬਹੁਤ ਮੁਸ਼ਕਿਲ ਨਾਲ ਮਿਲਦਾ ਹੈ, ਮਤਲਬ ਕਿਤੇ ਨਾ ਕਿਤੇ ਕੋਈ ਗੋਡਫਾਦਰ ਦੀ ਲੋੜ ਹੁੰਦੀ ਹੈ। ਬਿਲਕੁਲ ਸਹੀ ਹੈ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਮੈਂ ਬੜੇ ਲੋਕਾਂ ਨੂੰ ਮਿਲਿਆ ਜੀ ਇਸ ਵਿਸ਼ੇ 'ਤੇ ਵੀ, ਤਾਂ ਉਹਨਾਂ ਦਾ ਇੱਕ ਮਤਲਬ ਉਹਨਾਂ ਨੇ ਗਰੁੱਪ ਬਣਾਏ ਹੋਏ ਆ ਸਾਡੀ ਇੰਡਸਟਰੀ 'ਚ ਕਿ ਮੇਰਾ ਜੀ ਇਹ ਪੈਟ ਰਾਈਟਰ ਹੈ, ਮੇਰਾ ਇਹ ਡਾਇਰੈਕਟਰ ਹੈ, ਮੇਰੇ ਐਕਟਰ ਹੈ, ਮੈਂ ਇਹਨਾਂ ਨਾਲ ਹੀ ਕੰਮ ਕਰਾਂ। ਲੌਬੀ ਬਣੀ ਹੋਈ ਹੈ ਬੇਸਿਕਲੀ, ਲੌਬੀ ਬਣੀ ਹੋਈ ਹੈ, ਔਰ ਉਹ ਲੌਬੀ ਵਾਕਈ ਨਵੇਂ ਬੰਦੇ ਦੇ ਇੰਟਰੈਂਸ ਬਹੁਤ ਔਖੀ ਹੈ ਜੀ। ਇਹ 'ਚ ਕੋਈ ਡਰਾਈ ਰਾਏ ਨਹੀਂ, ਸਾਡੀ ਇੰਡਸਟਰੀ ਦੇ ਵਿੱਚ ਜੋ ਸੱਚ ਹੈ ਸੱਚ ਹੈ, ਉਹ ਮੁਸ਼ਕਲ ਹੈ। ਹਰ ਇੱਕ ਜਿਹੜਾ ਸਟਰਗਲਰ ਹੈ ਨਵਾਂ ਬੰਦਾ ਉਹਨੂੰ ਮੁਸ਼ਕਲ ਹੈ ਕਿ ਉਹਦੇ ਵਿੱਚ ਇੰਟਰੈਂਸ ਬਹੁਤ ਔਖੀ ਹੈ, ਅਤੇ ਬਟ ਇਹ ਹੈਗਾ ਕਿ ਕਹਿੰਦੇ ਹੁੰਦੇ ਆ ਕਿ ਟੈਲੈਂਟ ਛੁਪਿਆ ਤਾਂ ਰਹਿੰਦਾ ਨਹੀਂ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨਹੀਂ, ਉਹਨੇ ਦਿਖਤਾ ਜਾਣਾ ਹੀ ਹੈ ਜੀ। ਜਿਹਦੀ ਗੁੱਡੀ ਚੜ੍ਹਨੀ ਉਹਦੀ ਚੜ੍ਹਨੀ ਚੜ੍ਹਨੀ, ਮਾਲਕ ਨੇ ਜਿਹਨੂੰ ਚੜ੍ਹਾਉਣਾ ਹੈ, ਜਿਹਦੇ ਵੀ ਉਂਗਲ ਫੜਨੀ ਉਹਨੇ ਫੜ ਹੀ ਲੈਣੀ ਹੈ ਜੀ ਉਹਦੀ। ਤੁਹਾਨੂੰ ਸਾਡੇ ਐਡਵੋਕੇਟ ਸਾਡੇ ਡਾਇਰੈਕਟਰ ਦਵਿੰਦਰ ਬਰਾੜ ਭਾਅ ਜੀ ਨੂੰ ਕੋਈ ਦਿੱਕਤ ਆਈ ਇੰਡਸਟਰੀ ਦੇ ਵਿੱਚ ਸ਼ੁਰੂਆਤ 'ਚ? ਬਹੁਤ ਦਿੱਕਤ ਆਈਆਂ ਜੀ, ਦਿੱਕਤਾਂ ਆਉਂਦੀਆਂ ਜੀ। ਦਿੱਕਤਾਂ ਤਾਂ ਪਹਿਲਾਂ ਸਭ ਤੋਂ ਇਹ ਕਿ ਇੰਡਸਟਰੀ 'ਚ ਅਗਰ ਤੁਸੀਂ ਨਵੇਂ ਹੋ ਤਾਂ ਤੁਹਾਨੂੰ ਸਹੀ ਬੰਦੇ ਭਾਲਣ ਦੀ ਬਹੁਤ ਦਿੱਕਤ ਆਉਂਦੀ ਹੈ ਜੀ। ਅਸੀਂ ਮੋਸਟਲੀ ਦੇਖਦੇ ਹਾਂ ਜੀ ਫਿਲਮ ਇੰਡਸਟਰੀ 'ਚ ਬਹੁਤ ਠੱਗੀਆਂ ਵੱਜਦੀਆਂ, ਬਹੁਤ ਜ਼ਿਆਦਾ ਐਕਸਪਲੋਟੇਸ਼ਨ ਬਹੁਤ ਹੁੰਦੀ ਹੈ, ਐਕਟਰਸ ਨਾ ਹੁੰਦੀ ਹੈ, ਰਾਈਟਰਸ ਨਾ, ਡਾਇਰੈਕਟਰ ਨਾ, ਸਭ ਨਾ ਹੀ ਹੁੰਦੀ ਹੈ। ਕਿਉਂਕਿ ਜਦੋਂ ਕੋਈ ਕੰਮ ਚੱਲ ਰਿਹਾ ਨਾ ਜੀ, ਉਹਦੇ 'ਚ ਕੁਛ ਐਸੇ ਵੀ ਲੋਕ ਹੁੰਦੇ ਆ ਕਿ ਜਿਨ੍ਹਾਂ ਦਾ ਜ਼ਰੀਆ ਜਿਹੜਾ ਹੈਗਾ ਉਹ ਫਿਲਮ ਇੰਡਸਟਰੀ ਨਹੀਂ, ਉਹਨਾਂ ਦਾ ਜ਼ਰੀਆ ਸਿਰਫ ਮੋਟਿਵ ਇਹੀ ਹੈ, ਔਰ ਤੁਹਾਨੂੰ ਉਹਨਾਂ ਤੱਕ ਪਹੁੰਚਣ 'ਤੇ ਬਹੁਤ ਸਟਰਗਲ ਹੁੰਦੀ ਹੈ ਜੀ। ਮਤਲਬ ਸਹੀ ਬੰਦੇ ਤੁਹਾਨੂੰ ਅਗਰ ਬਾਏ ਲੱਕ ਮਿਲ ਜਾਣ ਤਾਂ ਕਹਿੰਦੇ ਹੁੰਦੇ ਕਿ ਰੱਬ ਦੀਆਂ ਦਿੱਤੀਆਂ, ਅਗਰ ਤੁਹਾਨੂੰ ਬਾਏ ਲੱਕ ਨਹੀਂ ਮਿਲਦੀ ਤਾਂ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਬਹੁਤ ਕਈ ਵਾਰੀ ਤੁਹਾਡਾ ਜਿਹੜਾ ਹੈਗਾ ਤੁਹਾਨੂੰ ਪਿੱਛੇ ਵੀ ਲੈ ਕੇ ਜਾਂਦੀਆਂ ਕਿ ਯਾਰ ਛੱਡ ਯਾਰ, ਮੈਂ ਤਾਂ ਕੁਛ ਸੋਚਿਆ ਸੀ ਪਰ ਅੱਗੋਂ ਕੁਛ ਹੋਰ ਨਿਕਲਿਆ। ਹਾਂ, ਇਹ ਦਿੱਕਤ ਹੈ।
ਤੁਹਾਨੂੰ ਤਾਂ ਨਹੀਂ ਆਈ ਕੋਈ ਦਿੱਕਤ? ਨਹੀਂ ਜੀ, ਮੈਨੂੰ ਤਾਂ ਨਹੀਂ ਆਈ ਕਿਉਂਕਿ ਮੈਂ ਜਦੋਂ ਇਸ ਇੰਡਸਟਰੀ 'ਚ ਆਇਆ ਮੈਂ ਖੁਦ ਪਹਿਲਾਂ ਤਾਂ ਜਿਹੜੀ ਸਟੋਰੀ ਖੁਦ ਲਿਖੀ ਅਤੇ ਫਿਰ ਉਸ ਤੋਂ ਬਾਅਦ ਲਿਖਣ ਤੋਂ ਬਾਅਦ ਮੈਂ ਇਹਦੀ ਜਿਹੜੀ ਹੈਗੀ ਇੱਕ ਪ੍ਰੋਪਰ ਜਿਹੜੀ ਇਹਦੀ ਟ੍ਰੇਨਿੰਗ ਹੁੰਦੀ ਹੈ ਜੀ ਐਜ਼ ਏ ਐਕਟਰ ਔਰ ਡਾਇਰੈਕਟਰ, ਉਹ ਵੀ ਪ੍ਰੋਪਰ ਲਈ। ਅੱਛਾ, ਫਿਰ ਉਸ ਤੋਂ ਬਾਅਦ ਹੀ ਮੈਂ ਇਸ ਲਾਈਨ 'ਚ ਆਇਆ ਔਰ ਖੁਦ ਅਸੀਂ ਆਪਣੇ ਪੈਰਾਂ 'ਤੇ ਆਪ ਹੀ ਖੜ੍ਹੇ ਹੋਏ ਹਾਂ। ਵੈਸੇ ਵੀ ਵਕੀਲ ਸਾਹਿਬ ਨਾਲ ਪੰਗਾ ਲੈ ਕੇ ਵਕੀਲਾਂ ਨਾਲ ਪੰਗਾ ਭਾਰੀ ਪੈਂਦਾ ਨਾ? ਨਹੀਂ, ਐਸੀ ਗੱਲ ਨਹੀਂ ਹੈ ਜੀ, ਅਸੀਂ ਤਾਂ ਮਤਲਬ ਉਹ ਵਕੀਲ ਨਹੀਂ ਹੈ। ਢਿੱਲੋਂ ਸਾਹਿਬ ਨੇ ਕਹਾਣਾ ਕੋਟ ਐਵੇਂ ਨਹੀਂ ਪਾਇਆ। ਸਹੀ ਗੱਲ ਹੈ ਜੀ। ਚਲੋ ਜੀ, ਅਗਰ ਗੱਲ ਫਿਲਮ ਦੀ ਚੱਲ ਰਹੀ ਹੈ ਤਾਂ ਇਸ ਫਿਲਮ ਦੀ ਵੀ ਗੱਲ ਕਰ ਲੈਂਦੇ ਹਾਂ, ਅਸਲੀ ਪੰਜਾਬ ਦੀ ਗੱਲ ਕਰਦੇ ਹਾਂ। ਹਾਂਜੀ, ਥੋੜ੍ਹਾ ਜਿਹਾ ਮਤਲਬ ਅਸਲੀ ਪੰਜਾਬ ਦੀ ਅਗਰ ਆਪਾਂ ਪੂਰੀ ਫਿਲਮ ਦੀ ਗੱਲ ਕਰੀਏ, ਤੁਹਾਡਾ ਫੇਵਰੇਟ ਮੂਮੈਂਟ ਉਸ ਫਿਲਮ 'ਚ ਵਿੱਚ? ਹਾਂ, ਮੇਰਾ ਇੱਕ ਫੇਵਰੇਟ ਮੂਮੈਂਟ ਇਹ ਰਿਹਾ ਜੀ, ਮੇਰਾ ਤਾਂ ਇੱਕ ਰੌਣੀ ਸਾਹਿਬ ਦਾ ਇੱਕ ਸੀਨ ਸੀ। ਅਸੀਂ ਮੋਟਰ 'ਤੇ ਬੈਠੇ ਹਾਂ ਜੀ ਖੇਤ, ਔਰ ਮੇਰੇ ਹਾਲਾਤ ਇਹ ਹੋ ਗਏ ਕਿ ਮੈਂ ਇੰਡੀਆ 'ਚ ਸਟਰਗਲ ਨਹੀਂ ਮੈਂ ਕਰ ਰਿਹਾ ਅਤੇ ਮੈਂ ਸਕਸੈਸ ਨਹੀਂ ਹੋ ਰਿਹਾ ਫਿਲਮ ਦੇ ਵਿੱਚ, ਮੈਂ ਸੋਚਦਾ ਕਿ ਮੈਂ ਬਾਹਰ ਚਲਾ ਜਾਵਾਂ। ਤਾਂ ਮੈਂ ਫਿਰ ਉਹਨਾਂ ਨੂੰ ਖੇਤ ਬੈਠੇ ਹਾਂ, ਰਾਤ ਦਾ ਸੀਨ ਹੈ, ਮੈਂ ਉਹਨਾਂ ਨੂੰ ਕਹਿ ਰਿਹਾ ਕਿ ਦੇਖੋ ਜਿਹੜੇ ਸਾਡਾ ਅੱਜ ਦੇ ਹਾਲਾਤ ਹੈ ਜਾਂ ਸਾਡਾ ਕਰਜ਼ਾ ਹੈ, ਮੈਨੂੰ ਕੋਈ ਨੌਕਰੀ ਵੀ ਨਹੀਂ ਮਿਲਣੀ ਅਤੇ ਕੰਮ ਵੀ ਨਹੀਂ ਮਿਲਣਾ, ਇੱਥੇ ਮੈਂ ਬਾਹਰ ਚਲਾ ਜਾਣਾ, ਅਤੇ ਉਹਦੇ ਵਾਸਤੇ ਮੈਨੂੰ ਪੈਸੇ ਚਾਹੀਦੇ ਆ, ਘੱਟੋ ਘੱਟ ਮੇਰੀ ਏਜੰਟ ਮੇਰੇ ਤੋਂ 50 ਲੱਖ ਰੁਪਈਏ ਦੀ ਮੰਗ ਕਰ ਰਿਹਾ ਕਿ ਮੈਂ ਤੈਨੂੰ ਬਾਹਰ ਜਿਹੜਾ ਹੈਗਾ ਭੇਜ ਸਕਦਾ। ਉਹ ਕਹਿੰਦਾ ਵੀ ਇੰਨੇ ਪੈਸੇ ਨਹੀਂ ਹੈ। ਮੈਂ ਕਿਹਾ ਵੀ ਆਹ ਜ਼ਮੀਨ ਵੇਚ ਦੀਏ। ਤਾਂ ਉਹਨਾਂ ਦਾ ਇੱਕ ਡਾਇਲੋਗ ਸੀਗਾ ਮੇਰੇ ਬੜਾ ਅੱਜ ਵੀ ਅਗਰ ਤੁਸੀਂ ਦੇਖੋਗੇ, ਕਹਿੰਦਾ ਕਿ ਉਹ ਕਹਿੰਦੇ ਰੌਣੀ ਸਾਹਿਬ ਐਜ਼ ਏ ਫਾਦਰ ਕਹਿੰਦੇ ਆਹ ਜ਼ਮੀਨ ਵੇਚਦੇ ਹਾਂ ਜਿਹਦੇ ਵਿੱਚੋਂ ਮੇਰੇ ਪੁਰਖਿਆਂ ਦੇ ਮੁੜਕੇ ਦੀ ਖੁਸ਼ਬੂ ਆਉਂਦੀ ਹੈ, ਉਹ ਜ਼ਮੀਨ ਵੇਚਦੇ ਹਾਂ। ਔਰ ਉਹ ਡਾਇਲੋਗ ਜਦੋਂ ਫਿਲਮਾਇਆ ਜਾ ਰਿਹਾ ਸੀ ਤਾਂ ਆਈ ਥਿੰਕ ਉਹ ਵਾਕਈ ਐਸਾ ਮਾਹੌਲ ਸੀ ਕਿ ਉਹ ਇੰਨਾ ਜ਼ਮੀਨ ਨਾਲ ਜੁੜੇ ਹੋਏ ਹੈ। ਦੈਟ ਵਾਜ਼ ਫੇਵਰੇਟ ਮੂਮੈਂਟਸ। ਵਾਕਈ ਜੀ, ਕਾਫੀ ਇਮੋਸ਼ਨਲ ਮਤਲਬ ਸੀਨ ਵੀ ਕਾਫੀ ਇਮੋਸ਼ਨਲ ਹੈ ਅਤੇ ਤੁਸੀਂ ਮੈਨੂੰ ਲੱਗਦਾ ਉਸ ਟਾਈਮ ਕਾਫੀ ਇਮੋਸ਼ਨਲ ਹੋ ਗਏ ਸੀ। ਅਤੇ ਮਤਲਬ ਅਗਰ ਆਪਾਂ ਗੱਲ ਕਰੀਏ ਇਸੇ ਫਿਲਮ ਦੀ, ਅਤੇ ਮਤਲਬ ਇਸ ਤੋਂ ਬਾਅਦ ਤੁਹਾਨੂੰ ਕੋਈ ਇਸ ਫਿਲਮ ਨੇ ਹੈਲਪ ਕੀਤੀ ਅੱਗੇ? ਹਾਂਜੀ, ਇਸ ਫਿਲਮ ਨੇ ਦੇਖੋ ਫਿਲਮ ਕਮਰਸ਼ੀਅਲ ਇੰਨੀ ਹਿੱਟ ਨਹੀਂ ਹੋਈ ਅਤੇ ਆਈ ਥਿੰਕ ਇਹਦੇ 'ਚ ਕੋਈ ਚਿਹਰੇ ਇੰਨੇ ਨਹੀਂ ਸੀਗੇ, ਮੈਨੂੰ ਲੱਗਦਾ ਉਹ ਵੀ ਸਾਡੀ ਕਮੀ ਰਹਿ ਗਈ। ਬਟ ਇਸ ਫਿਲਮ ਨੇ ਮੈਨੂੰ ਐਜ਼ ਏ ਇੰਡਸਟਰੀ 'ਚ ਬੜੀ ਵੱਡੀ ਹੀ ਸਪੇਸ ਦਿੱਤੀ ਹੈ। ਇਸ ਫਿਲਮ ਦੇ ਜ਼ਰੀਏ ਐਜ਼ ਏ ਡੈਲੀਗੇਟ ਇੰਡੀਆ ਵੱਲੋਂ ਮੇਰੀ ਸਿਲੈਕਸ਼ਨ ਹੋਈ ਕਿ ਮੈਂ ਇੰਟਰਨੈਸ਼ਨਲ ਜਿਹੜਾ ਫਿਲਮ ਫੈਸਟੀਵਲ ਕੈਨੇਡਾ ਅਟੈਂਡ ਕਰਕੇ ਆਇਆ ਜੀ, ਔਰ ਇਸੇ ਦੇ ਜ਼ਰੀਏ ਮੈਂ ਹੁਣ ਇੱਕ ਜਿਹੜੀ ਇਹ ਬਾਲੀਵੁੱਡ ਦੀ ਮੂਵੀ ਕਰ ਰਿਹਾ ਦਾ ਸਟੂਡੈਂਟ, ਔਰ ਇਹਦੇ ਵਿੱਚ ਬਾਲੀਵੁੱਡ ਦੇ ਬੜਾ ਵੱਡੇ ਸਟਾਰ ਹੈ ਜੀ ਪੁਲਕਿਤ ਸਮਰਾਟ, ਚਲੋ ਫੁਕਰੇ, ਹਾਂ ਉਹ ਐਜ਼ ਏ ਲੀਡ ਕਰ ਰਿਹਾ ਅਤੇ ਮੈਂ ਸੋਚਦਾ ਕਿ ਇਸ ਫਿਲਮ ਦੀ ਹੀ ਦੇਣ ਹੈ ਕਿ ਇਹ ਸਭ ਕੁਛ। ਔਰ ਮੈਂ ਇਹ ਵੀ ਤੁਹਾਨੂੰ ਜ਼ਰੂਰ ਰਿਕੁਐਸਟ ਕਰੂੰਗਾ ਕਿ ਜਿਹਨੇ ਵੀ ਅਸਲੀ ਪੰਜਾਬ ਨਹੀਂ ਦੇਖੀ ਉਹ ਜ਼ਰੂਰ ਦੇਖੇ, ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ, ਸਿੱਖਣ ਨੂੰ ਵੀ ਮਿਲੂਗਾ। ਔਰ ਫਿਲਮ ਹੈ ਵੀ ਬਹੁਤ ਵਧੀਆ, ਮੈਂ ਆਪ ਦੇਖੀ ਹੈ ਜੀ, ਬਹੁਤ ਵਧੀਆ ਫਿਲਮ ਹੈ। ਐਕਚੁਅਲ ਪੰਜਾਬ ਦੱਸਿਆ ਗਿਆ ਕਿ ਅਸਲੀ ਪੰਜਾਬ, ਅਸਲੀ ਪੰਜਾਬ ਦੱਸਿਆ ਗਿਆ। ਅੱਛਾ, ਵਕੀਲਾਂ ਨਾਲ ਵੈਸੇ ਨਾ ਉਸ ਮੇਰਾ ਇੱਕ ਸਪੈਸ਼ਲ ਰਾਊਂਡ ਹੁੰਦਾ, ਮੈਂ ਵਕੀਲਾਂ ਨਾਲ ਖੇਡਦਾ ਨਹੀਂ ਕਿਉਂਕਿ ਵਕੀਲ ਫਸਾ ਦਿੰਦੇ ਆ। ਨਹੀਂ ਜੀ, ਮੈਂ ਕਾਲਾ ਕੋਟ ਐਵੇਂ ਨਹੀਂ ਪਾਇਆ, ਡਿਗਰੀ ਲੈ ਕੇ ਪਾਇਆ, ਇਸ ਕਰਕੇ ਕੋਈ ਗੱਲ ਨਹੀਂ ਜੀ। ਅੱਛਾ, ਹੁਣ ਆਪਾਂ ਜਲਦੀ ਜਲਦੀ ਇੱਕ ਛੋਟਾ ਜਿਹਾ ਰੈਪਿਡ ਫਾਇਰ ਖੇਡਾਂਗੇ। ਰੈਪਿਡ ਫਾਇਰ ਦੇ ਵਿੱਚ ਮੈਂ ਜੋ ਸਵਾਲ ਪੁੱਛੂੰਗਾ ਜਲਦੀ ਜਵਾਬ ਆਉਣਾ ਚਾਹੀਦਾ, ਰੁਕਣਾ ਨਹੀਂ, ਮਤਲਬ ਉਹਦੇ ਵਿੱਚ ਨਾ ਟਾਈਮ ਨਹੀਂ ਲਾਉਣਾ, ਜ਼ਿਆਦਾ ਸੋਚਣਾ ਨਹੀਂ, ਠੀਕ ਹੈ? ਜੋ ਦਿਮਾਗ ਦਿਲ 'ਚ ਆਇਆ ਫਟਾਫਟ। ਹਾਂਜੀ, ਫੇਵਰੇਟ ਪੰਜਾਬੀ ਸਿੰਗਰ? ਗੁਰਦਾਸ ਮਾਨ। ਗੁਰਦਾਸ ਮਾਨ ਭਾਜੀ। ਫੇਵਰੇਟ ਪੰਜਾਬੀ ਸਿੰਗਰ ਫੀਮੇਲ? ਫੀਮੇਲ ਦੇ ਵਿੱਚ ਮੈਂ ਕੋਈ ਜ਼ਿਆਦਾ ਇੰਨਾ ਸੰਦੇਸ਼ ਲਈ ਨਹੀਂ ਸੁਣਿਆ, ਬਟ ਗੁਰਲੇਜ ਅਖਤਰ। ਗੁਰਲੇਜ ਅਖਤਰ, ਹਾਂਜੀ, ਤੇਰਾ ਯਾਰ ਡਿਫਾਲਟਰ ਤਾਂ। ਓਕੇ ਓਕੇ ਓਕੇ, ਅਗਰ ਐਕਟਰਸ ਦੀ ਗੱਲ ਕਰੀਏ ਪੰਜਾਬੀ ਇੰਡਸਟਰੀ ਦਾ ਫੇਵਰੇਟ ਐਕਟਰ? ਗੁਰਪ੍ਰੀਤ ਘੁੱਗੀ ਜੀ। ਘੁੱਗੀ ਭਾਜੀ, ਹਾਂਜੀ। ਐਕਟਰਸ, ਫੇਵਰੇਟ ਐਕਟਰਸ ਪੰਜਾਬੀ ਇੰਡਸਟਰੀ? ਫੇਵਰੇਟ ਐਕਟਰਸ ਦੀ ਗੱਲ ਕਰੀਏ ਤਾਂ ਨੀਰੂ ਬਾਜਵਾ, ਆਈ ਥਿੰਕ ਉਹਨੇ ਬੜੇ ਵਰਸਟਾਈਲ ਰੋਲਸ ਕੀਤੇ ਆ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ। ਅਗਰ ਮੌਕਾ ਮਿਲੇ ਸਾਡੇ ਦਵਿੰਦਰ ਬਰਾੜ ਭਾਜੀ ਨੂੰ, ਤਾਂ ਕਿਹੜੇ ਪੰਜਾਬੀ ਸਟਾਰ ਨਾਲ ਤੁਸੀਂ ਕੰਮ ਕਰਨਾ ਚਾਹੋਗੇ? ਮੈਂ ਜੀ ਜਿੰਮੀ ਸ਼ੇਰਗਿੱਲ ਨਾਲ ਜ਼ਰੂਰ ਚਾਹੂੰਗਾ। ਜਿੰਮੀ ਭਾਜੀ ਨਾਲ? ਹਾਂ। ਜੇ ਅਗਰ ਐਕਟਰਸ ਦੀ ਗੱਲ ਕਰੀਏ ਤਾਂ? ਐਕਟਰਸ ਦੀ ਗੱਲ ਕਰੀਏ ਤਾਂ ਮੈਂ ਨੀਰੂ ਬਾਜਵਾ ਨੂੰ ਅੱਜ ਵੀ ਚਾਹੁੰਦਾ ਕਿ ਉਹਨਾਂ ਨਾਲ ਕੰਮ ਕੀਤਾ ਜਾਵੇ। ਨੀਰੂ ਬਾਜਵਾ ਜੀ ਨੂੰ ਅੱਜ ਵੀ ਚਾਹੁੰਦੇ ਹੋ? ਹਾਂਜੀ, ਕੰਮ ਕੀਤਾ ਜਾਵੇ।
ਜੀ ਕਿਉਂਕਿ ਉਹਨਾਂ ਨੇ ਬੜੇ ਡਿਫਰੈਂਟ ਡਿਫਰੈਂਟ ਕਰੈਕਟਰ ਪੰਜਾਬੀ ਇੰਡਸਟਰੀ 'ਚ ਔਰ ਉਹਨਾਂ ਦੀ ਦੇਣ ਬਹੁਤ ਲੰਬੀ ਹੈ ਜੀ। ਅਗਰ ਆਪਾਂ ਗੱਲ ਕਰੀਏ ਦਵਿੰਦਰ ਬਰਾੜ ਭਾਅ ਜੀ ਦੀ, ਅਗਰ ਤੁਹਾਨੂੰ ਮੌਕਾ ਮਿਲੇ ਕਿਸੇ ਵੀ ਪੰਜਾਬੀ ਐਕਟਰਸ ਨਾਲ ਇੱਕ ਡੇਟ 'ਤੇ ਜਾਣ ਦਾ, ਕਹਿ ਦੇਣਾ ਚਾਹੋਗੇ? ਨਹੀਂ ਜੀ, ਮੈਂ ਕਦੇ ਐਕਸਪੀਰੀਅੰਸ ਕੀਤੇ ਨਹੀਂ। ਤੇ ਮੈਂ ਕਹਿੰਦਾ ਵਕੀਲ ਵਕੀਲ ਹੁੰਦੇ ਆ ਕਾਲਾਕੋਟ, ਤੁਸੀਂ ਐਵੇਂ ਨਹੀਂ ਪਾਇਆ, ਡਿਗਰੀ ਲੈ ਕੇ ਪਾਇਆ, ਡਿਗਰੀ ਲੈ ਕੇ ਪਾਇਆ। ਅੱਛਾ, ਇੱਕ ਛੋਟਾ ਜਿਹਾ ਸਵਾਲ, ਦਿਲਜੀਤ ਭਾਅ ਜੀ ਜਾਂ ਗਿੱਪੀ ਭਾਅ ਜੀ? ਦਿਲਜੀਤ, ਦਿਲਜੀਤ ਭਾਅ ਜੀ। ਇੱਕ ਇਹ ਕੁਸ਼ਚਨ ਹੈ, ਇਹਨੂੰ ਥੋੜ੍ਹਾ ਮਤਲਬ, ਸਤਿੰਦਰ ਸਰਤਾਜ ਭਾਅ ਜੀ ਜਾਂ ਗੁਰਦਾਸ ਮਾਨ ਭਾਅ ਜੀ? ਮੇਰੇ ਵਾਸਤੇ ਜੀ ਮਾਨ ਸਾਹਿਬ ਤਾਂ ਚਲੋ ਸਾਰੇ ਪੰਜਾਬ ਵਾਸਤੇ ਹੈ, ਪਰ ਸਤਿੰਦਰ ਜੀ ਵੀ ਜੇ ਦੇਖਿਆ ਜਾਵੇ ਤਾਂ ਉਸ ਮਾਨ ਸਾਹਿਬ ਤੋਂ ਬਾਅਦ ਅਗਰ ਅਸੀਂ ਕਲਮ ਦੇਖ ਕੇ ਤਾਂ ਉਹਨਾਂ ਦੀ ਆਉਂਦੀ ਹੈ ਜੀ, ਕਿਉਂਕਿ ਡੁਪਲੀਕੇਟ ਨਹੀਂ ਉਹ ਗੱਲ ਨਹੀਂ, ਦੇਖੋ ਜਿਹੜੀ ਸੱਚ ਹੈ ਸੱਚ ਹੈ, ਜਿਹੜੀ ਸੱਚ ਹੈ ਸੱਚ ਹੈ। ਹਾਂ, ਓਕੇ ਜੀ, ਬਹੁਤ ਬਹੁਤ ਸ਼ੁਕਰੀਆ ਦਵਿੰਦਰ ਭਾਅ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ, ਤੁਸੀਂ ਸਾਡੇ ਪ੍ਰੋਗਰਾਮ ਰੂਬਰੂ ਦੇ ਵਿੱਚ ਆਏ। ਮੈਂ ਤੁਹਾਡੀ ਫਿਲਮ ਜੋ ਬੋਲੀਵੁੱਡ ਫਿਲਮ ਤੁਸੀਂ ਹੁਣ ਕਰ ਰਹੇ ਹੋ ਉਹਦੇ ਲਈ ਤੁਹਾਨੂੰ ਬੈਸਟ ਆਫ ਲੱਕ, ਅਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਵੀ ਬਹੁਤ ਥੈਂਕ ਯੂ ਐਮੀ ਭਾਅ ਜੀ, ਤੁਸੀਂ ਸਾਨੂੰ ਮੌਕਾ ਦਿੱਤਾ, ਇੱਥੇ ਬੁਲਾਇਆ, ਅਤੇ ਸ਼ਾਨ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਵੀ ਤਹਿ ਦਿਲੋਂ ਦਵਿੰਦਰ ਬਰਾੜ ਵੱਲੋਂ ਫਿਰ ਤੋਂ ਬਹੁਤ ਬਹੁਤ ਧੰਨਵਾਦ, ਥੈਂਕ ਯੂ ਜੀ। ਬਹੁਤ ਬਹੁਤ ਸ਼ੁਕਰੀਆ ਦਵਿੰਦਰ ਭਾਅ ਜੀ, ਬਹੁਤ ਬਹੁਤ ਸ਼ੁਕਰੀਆ। ਆਹ ਸੀਗਾ ਇਸ ਵਾਰ ਦਾ ਰੂਬਰੂ, ਵੈਸੇ ਇਸ ਵਾਰ ਮਜ਼ਾ ਬੜਾ ਆਇਆ ਕਿਉਂਕਿ ਇਸ ਵਾਰ ਹੋਇਆ ਇੰਟਲੈਕਚੁਅਲ ਇੰਟਰਵਿਊ। ਰੂਬਰੂ ਫਿਰ ਲੈ ਕੇ ਆਊਂਗਾ, ਤੁਸੀਂ ਦੇਖਦੇ ਰਹੋ ਚੈਨਲ ਸ਼ਾਨ ਪੰਜਾਬੀ, ਔਰ ਇੱਕ ਗੱਲ ਯਾਦ ਰੱਖਿਓ, ਭਾਅ ਜੀ ਨੇ ਕਾਲਾਕੋਟ ਐਵੇਂ ਨਹੀਂ ਪਾਇਆ।